ਸਵਾਗਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮੋਰਨਿੰਗ ਪ੍ਰੋਗਰਾਮ ਗੱਲਾਂ ਅਤੇ ਗੀਤ। ਮੈਂ ਹਾਂ ਸ਼ੁਕਰਗੁਜ਼ਾਰ ਸਿੰਘ। ਦੋਸਤੋ, ਪੰਜਾਬੀ ਸਾਹਿਤ ਜਗਤ ਦੀ ਇੱਕ ਮਹਾਨ ਹਸਤੀ ਸਿਰਮੌਰ ਕਹਾਣੀਕਾਰ ਸ਼੍ਰੀ ਦੀਪ ਦਵਿੰਦਰ ਸਿੰਘ ਜੀ ਅਕਸਰ ਕਹਿੰਦੇ ਹੁੰਦੇ ਨੇ ਕਿ ਅਨੁਭਵਸ਼ੀਲ ਗ੍ਰੰਥਾਂ ਵਰਗੇ ਅਤੇ ਅੰਗੂਠੇ ਛਾਪ ਜਾਏ, ਅੱਜ ਕੱਲ੍ਹ ਕਿਰਤੀ ਜੰਮਣੋਂ ਹਟ ਗਏ ਮੇਰੇ ਬਾਪ ਜਾਏ। ਦੇਖੋ, ਸਾਡੇ ਸਾਹਿਤਕਾਰਾਂ ਦੀ ਗੱਲ ਕਰ ਲਓ ਅਤੇ ਚਾਹੇ ਸਾਡੇ ਗੁਰੂਆਂ ਪੀਰਾਂ ਦੀ ਗੱਲ ਕਰ ਲਓ, ਉਹਨਾਂ ਨੇ ਬਹੁਤ ਸਾਰੇ ਕਿਰਤ ਨੂੰ ਮਹੱਤਵ ਦਿੱਤੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤਾਂ 550 ਸਾਲ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਗੁਰਬਾਣੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ, ਹੱਥੀਂ ਕਾਰ ਕਮਾਵਣੀ ਪੈਰੀ ਚੱਲ ਸੀ ਸਤ ਸੰਗਤ ਮਿਲੇ ਹੀ। ਬਹੁਤ ਸਾਰੀ ਕਿਰਤ ਨੂੰ ਮਹੱਤਤਾ ਦਿੱਤੀ ਗਈ ਹੈ, ਚਾਹੇ ਅਧਿਆਤਮਿਕ ਵਾਦ ਦੀ ਗੱਲ ਕਰ ਲਈਏ ਅਤੇ ਚਾਹੇ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੀ ਗੱਲ ਕਰ ਲਈਏ, ਸੋਸ਼ਲ ਲਾਈਫ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਮਹੱਤਵ ਕਿਰਤ ਨੂੰ ਦਿੱਤੀ ਗਈ ਹੈ ਅਤੇ ਕਿਰਤ ਦੇ ਨਾਲ ਹੀ ਜੁੜ ਕੇ ਮਜ਼ਦੂਰ ਸਾਡੇ ਘਰ ਬਣਾਉਂਦੇ ਨੇ ਅਤੇ ਅੱਜ ਅਸੀਂ ਘਰਾਂ ਦੇ ਵਿੱਚ ਬੈਠ ਕੇ ਬਹੁਤ ਸਾਰੇ ਸੁੱਖ ਲੈ ਰਹੇ ਹਾਂ, ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਹਾਂ। ਘਰਾਂ ਦੀਆਂ ਚਾਰ ਦੀਵਾਰਾਂ ਦੇ ਨਾਲ ਮਜ਼ਦੂਰ ਜੁੜੇ ਹੋਏ ਨੇ। ਜੇਕਰ ਅਸੀਂ ਘਰਾਂ ਦੇ ਵਿੱਚ ਲੱਗੀਆਂ ਹੋਈਆਂ ਪਾਣੀ ਦੀਆਂ ਟੂਟੀਆਂ ਦੀਆਂ ਗੱਲ ਕਰੀਏ ਤਾਂ ਉਹਦੇ ਪਿੱਛੇ ਵੀ ਕਿਰਤ ਲੱਗੀ ਹੋਈ ਹੈ, ਉਹਦੇ ਪਿੱਛੇ ਵੀ ਮਜ਼ਦੂਰ ਲੱਗੇ ਹੋਏ ਨੇ। ਜੇਕਰ ਅਸੀਂ ਮੰਡੀਆਂ ਦੇ ਵਿੱਚ ਪਈ ਹੋਈ ਕਣਕ ਦੀ ਗੱਲ ਕਰੀਏ ਤਾਂ ਉੱਥੇ ਵੀ ਕਿਸਾਨੀ ਨਾਲ ਜੁੜੀ ਹੋਈ ਹੈ, ਉੱਥੇ ਵੀ ਮਜ਼ਦੂਰ ਨਾਲ ਜੁੜੇ ਹੋਏ ਨੇ। ਅਤੇ 1 ਮਈ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ ਅਤੇ ਅੱਜ ਗੱਲਾਂ ਅਤੇ ਗੀਤ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਵਿਸ਼ਾ ਜੋ ਰੱਖਿਆ ਹੈ ਉਹ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਹੀ ਹੈ, ਉਸ ਉੱਤੇ ਅਸੀਂ ਗੱਲਬਾਤ ਕਰਾਂਗੇ। ਅਤੇ ਮੇਰੇ ਨਾਲ ਸਟੂਡੀਓ ਵਿੱਚ ਨੇ ਸ਼੍ਰੀ ਕ੍ਰਿਸ਼ਨ ਕੁਮਾਰ ਸ਼ਰਮਾ ਐਡਵੋਕੇਟ ਜੀ, ਜੋ ਕਿ ਚੇਅਰਮੈਨ ਨੇ ਸ਼ਹੀਦੇ ਆਜ਼ਮ ਭਗਤ ਸਿੰਘ ਯੂਥ ਸਪੋਰਟਸ ਕਲੱਬ ਪੰਜਾਬ ਦੇ ਅਤੇ ਨਾਲ ਦੇ ਨਾਲ ਕਈ ਐਨ ਜੀ ਓਜ਼ ਦੇ ਨਾਲ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜ ਕੇ ਲਗਾਤਾਰ ਮਨੁੱਖਤਾ ਨੂੰ ਸਮਰਪਿਤ ਹੋ ਕੇ ਸੇਵਾ ਕਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੱਜ ਲੇਬਰ ਡੇ ਦੇ ਉੱਤੇ, ਅਤੇ ਨਾਲ ਦੇ ਨਾਲ ਜਿੱਥੇ ਅਸੀਂ ਲੇਬਰ ਡੇ ਦੇ ਇਤਿਹਾਸਿਕ ਪੱਖ ਦੀ ਗੱਲ ਕਰਾਂਗੇ, ਇਸ ਦਿਨ ਦੇ ਇਤਿਹਾਸ ਤੋਂ ਜਾਣੂ ਹੋਵਾਂਗੇ, ਉੱਥੇ ਨਾਲ ਦੇ ਨਾਲ ਅਸੀਂ ਕਾਨੂੰਨੀ ਆਸਪੈਕਟਸ ਦੇ ਉੱਤੇ, ਕਾਨੂੰਨੀ ਵਿਸ਼ਿਆਂ ਦੇ ਉੱਤੇ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਅਧਿਕਾਰ, ਕਿਸ ਤਰ੍ਹਾਂ ਦੇ ਹੱਕ ਰੱਖਦੇ ਨੇ ਮਜ਼ਦੂਰ, ਅਤੇ ਕਿਸ ਤਰ੍ਹਾਂ ਦਾ ਰਿਸ਼ਤਾ ਹੋਣਾ ਚਾਹੀਦਾ ਇੱਕ ਰੁਜ਼ਗਾਰਦਾਤਾ ਦੇ ਵਿੱਚ ਅਤੇ ਇੱਕ ਕਰਮਚਾਰੀ ਦੇ ਵਿੱਚ। ਬਹੁਤ ਬਹੁਤ ਸਵਾਗਤ ਕਰਦੇ ਹਾਂ ਸ਼ਰਮਾ ਜੀ। ਅਤੇ ਸਾਡਾ ਅੱਜ ਦਾ ਵਿਸ਼ਾ ਹੈ ਲੇਬਰ ਡੇ, ਇੰਟਰਨੈਸ਼ਨਲ ਲੇਬਰ ਡੇ, ਯਾਨੀ ਕਿ ਅੰਤਰਰਾਸ਼ਟਰੀ ਮਜ਼ਦੂਰ ਦਿਵਸ। ਅਤੇ ਸਭ ਤੋਂ ਪਹਿਲਾਂ ਇੱਕ ਜਨਰਲ ਜਿਹਾ ਸਵਾਲ, ਕਿਉਂਕਿ ਬਣਦਾ ਹੈ, ਅਸੀਂ ਚਾਹੁੰਦੇ ਹਾਂ ਕਿ ਇਸ ਦਿਨ ਦੀ ਹਿਸਟਰੀ ਤੋਂ ਵੀ ਜਾਣੂ ਹੋਈਏ, ਸਾਡੇ ਦਰਸ਼ਕ ਵੀ ਇਸ ਹਿਸਟਰੀ ਤੋਂ ਜਾਣੂ ਹੋਣ, ਕਿਉਂਕਿ ਦੂਰਦਰਸ਼ਨ ਹਮੇਸ਼ਾ ਜਿੱਥੇ ਮਨੋਰੰਜਨ ਦੀ ਗੱਲ ਕਰਦਾ ਹੈ ਉੱਥੇ ਨਾਲ ਦੇ ਨਾਲ ਗਿਆਨ ਦੀ ਗੱਲ ਕਰਨਾ ਵੀ ਇਸ ਦਾ ਮੰਤਵ ਹੈ। ਇਸ ਕਰਕੇ ਲੇਬਰ ਡੇ ਦੇ ਉੱਤੇ ਸਭ ਤੋਂ ਪਹਿਲਾਂ ਇਸ ਦੀ ਹਿਸਟਰੀ ਤੋਂ ਸਾਨੂੰ ਜਾਣੂ ਕਰਾਓ। ਦੇਖੋ, ਤੁਸੀਂ ਹੁਣੇ ਦੱਸ ਕੇ ਹਟੇ ਹਾਂ ਕਿ ਕਿਰਤ, ਜਿਹੜਾ ਵੀ ਬੰਦਾ ਹੱਥੀਂ ਕੰਮ ਕਰਦਾ ਉਹ ਕਿਰਤੀ ਆ। ਪਰ ਜੇਕਰ ਆਪਾਂ ਅੱਜ ਤੋਂ ਕਾਫ਼ੀ ਸਾਲ ਪਹਿਲਾਂ, ਲਗਭਗ 1 ਸਦੀ ਪਹਿਲਾਂ ਦੀ ਗੱਲ ਕਰੀਏ, ਤਾਂ ਕਿਰਤੀਆਂ ਨੂੰ ਹਮੇਸ਼ਾ ਦਬਾਇਆ ਜਾਂਦਾ ਸੀਗਾ, ਉਹਨਾਂ ਨੂੰ ਟਾਈਮ ਸਿਰ ਤਨਖਾਹ ਨਹੀਂ ਦਿੱਤੀ ਜਾਣੀ, ਉਹਨਾਂ ਤੋਂ ਬੜੇ ਬੜੇ ਘੰਟੇ, ਮਤਲਬ 14-15 ਘੰਟੇ ਕੰਮ ਲੈਣਾ, ਛੁੱਟੀ ਨਹੀਂ ਦਿੱਤੀ ਜਾਂਦੀ ਸੀ। ਅਤੇ ਲੋਕ ਅਕਸਰ ਇੱਕ, ਦੇਖੋ ਬੰਦਾ ਤਾਂ ਇੱਕ ਮਸ਼ੀਨਰੀ ਹੈ, ਬਿਲਕੁਲ ਥੱਕਦਾ ਵੀ ਹੈ, ਇਹਨੂੰ ਆਰਾਮ ਵੀ ਚਾਹੀਦਾ ਹੈਗਾ, ਵਿੱਚ ਉਹਨਾਂ ਨੇ ਕਦੀ ਰੈਸਟ ਕਰਨ ਦੇ ਲਈ ਵੀ ਆਵਾਜ਼ ਨਹੀਂ ਦੇਣੀ। ਤਾਂ ਜਿਹੜੀ ਕ੍ਰਾਂਤੀ ਹੈ, ਸਭ ਤੋਂ ਪਹਿਲਾਂ 1886 ਈਸਵੀ ਦੇ ਵਿੱਚ ਸਟਾਰਟ ਹੋਈ ਅਮਰੀਕਾ ਦੇ ਵਿੱਚ। ਅਮੈਰੀਕਾ ਦੇ ਵਿੱਚ ਕੀ ਸੀਗਾ ਕਿ 15-16 ਘੰਟੇ ਮਜ਼ਦੂਰਾਂ ਦੇ ਕੋਲੋਂ ਕੰਮ ਕਰਵਾਇਆ ਜਾਂਦਾ ਸੀਗਾ। ਸੋ ਇਸ ਬਾਬਤ ਉਹਨਾਂ ਨੇ ਉੱਥੇ ਕ੍ਰਾਂਤੀ ਕੀਤੀ, ਔਰ ਉਹਨਾਂ ਦੀ ਕ੍ਰਾਂਤੀ ਦੀ ਸਦਕਾ ਹੀ 1 ਮਈ 1986 ਦੇ ਵਿੱਚ, 1886 ਦੇ ਵਿੱਚ ਉੱਥੇ ਇੱਕ ਮਤਾ ਪਾਸ ਹੋਇਆ ਜਿਹਦੇ ਅਨੁਸਾਰ ਕੋਈ ਵੀ ਕਿਰਤੀ ਜਿਹੜਾ 8 ਘੰਟੇ ਕੰਮ ਕਰੇਗਾ। 8 ਘੰਟੇ ਇੱਕ, ਮਤਲਬ ਕਿ ਸਟੈਂਡਰਡ ਸਾਇੰਸ ਨੇ ਖੋਜ ਕੀਤੀ ਆ,
ਕਿ ਇੱਕ ਬੰਦਾ 8 ਘੰਟੇ ਤੱਕ ਲਗਾਤਾਰ ਕੰਮ ਕਰ ਸਕਦਾ ਜੀ ਜੀ, ਤੇ ਐਗਜ਼ੌਸਟ ਵੀ ਨਹੀਂ ਹੋਏਗਾ ਡੇਲੀ, ਉਹਨੂੰ ਕੰਮ ਦੇ ਉੱਤੇ ਜਾਣ ਲੱਗੇ ਪ੍ਰਸੰਨਤਾ ਵੀ ਹੋਏਗੀ, ਕਿਉਂਕਿ ਜਦੋਂ ਆਪਾਂ 8 ਘੰਟੇ ਕੰਮ ਕਰਦੇ ਹਾਂ ਤੇ ਅਸੀਂ ਆਪਣੇ ਸਰੀਰ ਦਾ ਪੂਰਾ ਜ਼ੋਰ ਲਾ ਸਕਦੇ ਹਾਂ ਉੱਥੇ, ਦਿਮਾਗ ਦਾ ਪੂਰਾ ਜ਼ੋਰ ਲਾ ਸਕਦੇ ਹਾਂ, ਕੰਮ ਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਤੋ ਇਹਦੀ ਹਿਸਟਰੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੇ ਵਿੱਚ 1 ਮਈ 1923 ਦੇ ਵਿੱਚ ਇਹਨੂੰ ਮਜ਼ਦੂਰ ਦਿਵਸ ਨੂੰ ਜਾਂ ਸ਼੍ਰਮਿਕ ਦਿਵਸ ਨੂੰ ਲਿਆਇਆ ਗਿਆ, ਔਰ ਇਹਨੂੰ ਲਿਆਉਣ ਦਾ ਇਹੀ ਸੀਗਾ ਮੇਨ ਟਾਰਗੇਟ ਕਿ ਫਿਕਸ ਕਰਨਾ ਹਰ ਬੰਦੇ ਦੀ ਜਿਹੜੀ ਦਿਹਾੜੀ ਆ ਉਹ ਕਿੰਨਾ ਚਿਰ ਤੱਕ ਕੰਮ ਕਰੂਗਾ, ਕਿਉਂਕਿ ਦੇਖੋ ਮਾਲਕ ਨੂੰ ਤਾਂ ਪਸੰਦ ਹੁੰਦਾ ਕਿ ਉਹਦਾ ਤੇ ਜਿਹੜਾ ਕੰਮ ਕਾਰ ਲੱਗਾ ਹੋਇਆ ਉਹ ਤਾਂ 24 ਘੰਟੇ ਕੰਮ ਕਰੇ, ਕਿੱਥੇ ਹੀ ਰਹੇ ਇਹ ਫੈਕਟਰੀ ਦੇ ਵਿੱਚ ਹੀ। ਪਰ ਸਾਡਾ ਜਿਹੜਾ ਬਾਇਓਲੋਜੀਕਲ ਥਿੰਗ ਆ ਕਿ ਅਸੀਂ 8 ਘੰਟੇ ਤੋਂ ਵੱਧ ਆਪਣੇ ਆਪ ਨੂੰ ਕੰਮ ਦੇ ਵਿੱਚ ਨਹੀਂ ਚੁੱਕ, ਕਿਉਂਕਿ ਦੇਖੋ ਪਿੱਛੇ ਮਜ਼ਦੂਰ ਦਾ ਪਰਿਵਾਰ ਵੀ ਆ, ਉਹਦੇ ਬਾਰੇ ਵੀ ਸੋਚਣਾ ਕਿ ਜੇਕਰ ਉਹ ਜਾ ਕੇ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇਵੇਗਾ ਤੇ ਫਿਰ ਕੀ ਹੋਏਗਾ ਕਿ ਉਹ ਪਰਿਵਾਰ ਦੇ ਪੱਖੋਂ ਵੀ ਪਿਛੜ ਜਾਏਗਾ। ਬਿਲਕੁਲ, ਉਹਦੇ ਬੱਚੇ ਜਿਹੜੇ ਪੜ੍ਹ ਰਹੇ ਆ ਉਹਨਾਂ ਨੂੰ ਵੀ ਆ ਕਿ ਕੀ ਕਰ ਰਹੇ ਆ ਉਹ, ਉਹਨਾਂ ਦੇ ਬਾਰੇ ਜਾਣਕਾਰੀ ਲੈਣੀ। ਜੇਕਰ ਉੱਥੇ ਕੰਮ ਹੀ ਕਰਦਾ ਰਹੇਗਾ ਵਿੱਚੋਂ ਨਹੀਂ ਆਪਣੀ ਰੈਸਟ ਲਏਗਾ ਪ੍ਰੋਪਰ, ਤੇ ਉਹ ਕਿਤੇ ਦੀ ਕਿਤੇ ਗੱਲ ਜਾ ਪੁੱਜਦੀ ਹੈ। ਬਿਲਕੁਲ ਜੀ, ਇੱਕ ਨਾ ਇਹ ਇੰਗਲਿਸ਼ ਦੇ ਬੜੇ ਮਹਾਨ ਫਿਲੋਸਫਰ ਨੇ, ਨੋਬਲ ਵਿਜੇਤਾ ਹੋਏ ਨੇ, ਨੋਬਲ ਪੁਰਸਕਾਰ ਵਿਜੇਤਾ ਸ਼੍ਰੀ ਆਂਦਰੇ ਗਾਇਡੀ ਜੀ, ਉਹਨਾਂ ਨੇ ਕਿਹਾ ਹੈ ਕਿ ਨੋ ਹਿਊਮਨ ਮਾਸਟਰਪੀਸ ਹੈਜ਼ ਬੀਨ ਕ੍ਰੀਏਟਡ ਵਿਦਆਊਟ ਗ੍ਰੇਟ ਲੇਬਰ। ਬਹੁਤ ਬਹੁਤ ਉਹਨਾਂ ਨੇ ਮਹੱਤਤਾ ਇਸ ਵੀ, ਕੋਈ ਵੀ ਜੇਕਰ ਅਸੀਂ ਇਸ ਦੁਨੀਆ ਦੇ ਉੱਤੇ ਖੋਜ ਜਾਂ ਕੋਈ ਵਧੀਆ ਸਟਰਕਚਰ ਦੇਖਦੇ ਹਾਂ ਨਾ, ਕੋਈ ਵੀ ਚੀਜ਼ ਦੇਖਦੇ ਹਾਂ ਤਾਂ ਉਸਦੇ ਪਿੱਛੇ ਕੋਈ ਨਾ ਕੋਈ ਐਫਰਟ ਹੁੰਦਾ ਹੈ, ਤਾਂ ਉਹ ਐਫਰਟ ਹੁੰਦਾ ਲੇਬਰ ਦਾ। ਬਿਲਕੁਲ, ਅਤੇ ਲੇਬਰ ਨੂੰ ਬਣਦਾ ਮਾਣ ਸਤਿਕਾਰ ਵੀ ਮਿਲਣਾ ਚਾਹੀਦਾ ਹੈ। ਲੇਬਰ ਦੇ ਕਰਕੇ ਹੀ ਅਸੀਂ ਅੱਜ ਘਰਾਂ ਦੇ ਵਿੱਚ ਆਪਣੀ ਚਾਰ ਦੀਵਾਰੀ ਦੇ ਵਿੱਚ ਰਹਿ ਰਹੇ ਹਾਂ, ਖਾ ਪੀ ਰਹੇ ਹਾਂ, ਇਸ ਦੁਨੀਆ ਨੂੰ ਮਾਣ ਰਹੇ ਹਾਂ, ਹੈ ਨਾ, ਪਰਿਵਾਰ ਦੇ ਸੁੱਖ ਮਾਣ ਰਹੇ ਹਾਂ। ਅਤੇ ਕਿਸ ਤਰ੍ਹਾਂ ਦਾ ਮਾਣ ਸਨਮਾਨ ਸਾਡੀ ਲੇਬਰ ਨੂੰ ਮਿਲਣਾ ਚਾਹੀਦਾ ਹੈ, ਅਤੇ ਕੀ ਉਹ ਮਾਣ ਸਨਮਾਨ ਸਾਡੇ ਸਮਾਜਿਕ ਕਾਰ ਵਿਹਾਰ ਦੇ ਵਿੱਚ ਜਾਂ ਵਰਤਾਰੇ ਦੇ ਵਿੱਚ ਉਹਨਾਂ ਨੂੰ ਮਿਲ ਰਿਹਾ ਹੈ? ਬਿਲਕੁਲ, ਦੇਖੋ ਹਰ ਬੰਦਾ ਕੋਈ ਵੀ ਆ, ਤੁਸੀਂ ਹੋ, ਮੈਂ ਹਾਂ, ਕੋਈ ਵੀ ਹੈ, ਹਰ ਬੰਦਾ ਆਪਣੇ ਕੰਮ ਦੇ ਲਈ ਮਾਨ ਸਨਮਾਨ ਚਾਹੁੰਦਾ ਹੈ। ਬਿਲਕੁਲ, ਇਸੇ ਤਰੀਕੇ ਨਾਲ ਲੇਬਰ ਨੂੰ ਵੀ ਮਾਨ ਸਨਮਾਨ ਦਾ ਪੂਰਾ ਅਧਿਕਾਰ ਆ। ਔਰ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਨੇ ਜਿਹੜਾ ਸਾਡਾ ਸੰਵਿਧਾਨ ਲਿਖਿਆ ਜਾਂ ਜਿੰਨੇ ਵੀ ਕਾਨੂੰਨ ਲਿਖੇ ਆ ਉਹ ਐਡੇ ਵਧੀਆ ਔਰ ਪੂਰਾ ਲੇਬਰ ਪੱਖੀ ਆ ਕਿ ਲੇਬਰ ਦੇ ਨਾਲ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਵਧੀਕੀ ਦਾ ਕੋਈ ਚਾਂਸ ਨਹੀਂ ਹੈਗਾ। ਪਰ ਜੇਕਰ ਫਿਰ ਵੀ ਕੋਈ ਕਰਦਾ ਉਹਦੇ ਲਈ ਸਖ਼ਤ ਕਾਨੂੰਨ ਬਣੇ ਹੋਏ ਆ, ਉਹਦੇ ਅਨੁਸਾਰ ਉਹਨਾਂ ਨੂੰ ਸਜ਼ਾ ਵੀ ਮਿਲਦੀ ਆ, ਸਭ ਕੁਛ ਹੁੰਦਾ। ਬਾਕੀ ਦੇਖੋ ਲੇਬਰ ਵਾਸਤੇ ਕੀ ਆ ਕਿ ਜਿੱਥੇ ਵੀ ਕਿਤੇ ਉਹ ਕੰਮ ਕਰਦਾ ਉਹਨੇ ਇੱਕ ਅੱਛਾ ਇਨਵਾਇਰਮੈਂਟ ਹੋਵੇ, ਪ੍ਰੋਪਰ ਸੇਫਟੀ ਇਕਵਿਪਮੈਂਟਸ ਉਹਨੇ ਪਾਏ ਹੋਣ। ਜੇਕਰ ਬੰਦਾ ਕੋਈ ਖਦਾਨ ਦੇ ਵਿੱਚ ਮੰਨ ਲਓ ਕੰਮ ਕਰ ਰਿਹਾ, ਉਹਦੇ ਕੋਲ ਪ੍ਰੋਪਰ ਸੇਫਟੀ ਇਕਵਿਪਮੈਂਟਸ ਹੋਣੇ ਚਾਹੀਦੇ, ਕਿਉਂਕਿ ਅਸੀਂ ਪਿਛੋਕੜ ਦੇ ਵਿੱਚ ਹਿਸਟਰੀ ਦੀ ਅਗਰ ਜਾਈਏ ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਘਟਨਾਵਾਂ ਹੋਈਆਂ। ਆ ਪਿੱਛੇ ਜੀ ਵੀ ਹਾਲੇ ਰੀਸੈਂਟਲੀ ਇੱਕ ਘਟਨਾ ਹੋਈ ਹੈ ਕਿ ਮਜ਼ਦੂਰ ਕਿੰਨੇ ਹੀ ਫਸ ਗਏ ਇੱਕ ਖਦਾਨ ਦੇ ਵਿੱਚ, ਫਿਰ ਉਹਨਾਂ ਨੇ ਲਗਭਗ 20 ਦਿਨਾਂ ਬਾਅਦ ਕੱਢੇ ਉਹ ਸਾਰੇ ਬੰਦੇ। ਉਹਨਾਂ ਦੇ ਕੋਲ ਪ੍ਰੋਪਰ ਸੇਫਟੀ ਇਕਵਿਪਮੈਂਟ ਸੀਗੇ, ਸਾਰਾ ਕੁਛ ਸੀਗਾ, ਜਿਹਦੀ ਵਜ੍ਹਾ ਦੇ ਕਰਕੇ ਉਹ ਬਚ ਗਏ। ਜੇਕਰ ਆਪਾਂ ਮਤਲਬ ਕਿ ਮਜ਼ਦੂਰ ਨੂੰ ਸੇਫਟੀ ਇਕਵਿਪਮੈਂਟਸ ਨਹੀਂ ਪ੍ਰੋਵਾਈਡ ਕਰਵਾਵਾਂਗੇ ਪ੍ਰੋਪਰ, ਅਤੇ ਜੇਕਰ ਕਿਤੇ ਇੱਦਾਂ ਦੀ ਦੁਰਘਟਨਾ ਹੋਵੇ ਤਾਂ ਬੰਦੇ ਨੇ ਮਰਨਾ ਹੀ ਆ। ਬਿਲਕੁਲ, ਸੋ ਇਹ ਸਿਰਫ ਲੇਬਰਸ ਦੀ ਸਨਮਾਨ ਦੇ ਲਈ ਹੀ ਜਿਹੜੇ ਮਾਪਦੰਡ ਬਣੇ ਹੋਏ ਆ, ਸਰਕਾਰਾਂ ਨੇ ਬਣਾਏ ਹੋਏ ਆ, ਕਾਨੂੰਨ ਦੇ ਵਿੱਚ ਲਿਖੇ ਹੋਏ ਆ ਕਿ ਜੇਕਰ ਕਿਸੇ ਲੇਬਰ ਨੇ ਇਸ ਜਗ੍ਹਾ 'ਤੇ ਕੰਮ ਕਰਨਾ ਤਾਂ ਉਹਦੇ ਕੋਲ ਆਹ ਚੀਜ਼ਾਂ ਹੋਣੀਆਂ ਜ਼ਰੂਰੀ ਆ ਜੀ। ਅਤੇ ਰੁਜ਼ਗਾਰਦਾਤਾ ਦੀ ਗੱਲ ਕਰੀਏ ਆਪਾਂ, ਇੰਪਲੋਇਰ ਦੀ ਗੱਲ ਕਰਦੇ ਹਾਂ, ਕਿਉਂਕਿ ਇੱਕ ਇੰਪਲੋਇਰ ਦੇ ਥੱਲੇ ਬਹੁਤ ਸਾਰੇ ਕਰਮਚਾਰੀ ਕੰਮ ਕਰਦੇ ਹੁੰਦੇ ਨੇ, ਅਤੇ ਕਈ ਵਰਗ ਬਣੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਵੱਖ ਵੱਖ ਸੈਕਸ਼ਨ ਬਣੇ ਨੇ, ਜਿਨ੍ਹਾਂ ਦੇ ਵਿੱਚ ਹੱਥੀਂ ਕੰਮ ਕਰਨ ਵਾਲੇ ਵੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਮਸ਼ੀਨਾਂ ਦੇ ਨਾਲ ਕੰਮ ਕਰਨ ਵਾਲੇ ਵੀ ਬੰਦੇ ਹੁੰਦੇ ਨੇ। ਅਤੇ ਕਿਸ ਤਰ੍ਹਾਂ ਦੀ
ਜ਼ਿੰਮੇਵਾਰੀ ਇੱਕ ਆਪਾਂ ਕਿਉਂਕਿ ਨਾਲ ਨਾਲ ਅਸੀਂ ਲਾਫੁਲ ਆਸਪੈਕਟ ਵੀ ਲੈ ਕੇ ਚੱਲਣੇ ਨੇ ਅਤੇ ਇੱਕ ਇੰਪਲੋਇਰ ਦੀ ਰੁਜ਼ਗਾਰ ਦੇਣ ਵਾਲੇ ਦੀ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਚਾਹੀਦੀ ਹੈ? ਦੇਖੋ ਇਸ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਲੇਬਰ ਆ ਉਹ ਕਈ ਕੈਟਾਗਰੀ ਦੇ ਵਿੱਚ ਵੰਡਿਆ ਹੁੰਦਾ, ਜਿਹਦੇ ਵਿੱਚ ਕੁਛ ਅਨਸਕਿੱਲਡ ਆ ਜਾਂਦੇ ਆ, ਕੁਛ ਸਕਿੱਲਡ ਲੇਬਰ ਹੁੰਦੀ ਹੈਗੀ ਆ, ਕੁਛ ਸੈਮੀ ਸਕਿੱਲਡ ਲੇਬਰ ਹੁੰਦੀ ਹੈ। ਹੁਣ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਜੇ ਅਗਰ ਕੋਈ ਲੇਬਰ ਅਨਸਕਿੱਲਡ ਆ, ਉਹ ਕੋਈ ਕੰਮ ਇੱਦਾਂ ਦਾ ਕਰਦਾ ਜਾਂ ਕਿਸੇ ਦਾ ਹੈਲਪ ਕਰ ਰਿਹਾ, ਤਾਂ 5 ਸਾਲਾਂ ਦੇ ਵਿੱਚ ਉਹ ਇੰਨਾ ਕੁ ਟ੍ਰੇਨ ਹੋ ਜਾਂਦਾ ਕਿ ਉਹ ਇੱਕ ਸੈਮੀ ਸਕਿੱਲਡ ਬਣ ਜਾਂਦਾ ਦੇ ਤੌਰ ਦੇ ਉੱਤੇ ਪ੍ਰਮੋਟ ਹੋ ਜਾਂਦਾ। ਉਹ ਜਿੱਦਾਂ ਹੀ ਪ੍ਰਮੋਟ ਹੁੰਦਾ ਤਾਂ ਉਸੇ ਤਰੀਕੇ ਨਾਲ ਉਹਨੂੰ ਫੈਕਟਰੀ ਦੇ ਵਿੱਚ ਵੀ ਪ੍ਰਮੋਸ਼ਨ ਦੇ ਦਿੱਤੀ ਜਾਂਦੀ ਹੈ, ਕਾਨੂੰਨ ਕਹਿੰਦਾ ਹੈ। ਸੋ ਇਹ ਸਾਰੇ ਤਰੀਕਿਆਂ ਦੇ ਨਾਲ ਇਹਨਾਂ ਦੀਆਂ ਵੱਖਰੀਆਂ ਵੱਖਰੀਆਂ ਤਨਖਾਹਾਂ ਵੀ ਫਿਰ ਹੁੰਦੀਆਂ ਹੈਗੀਆਂ ਕਿ ਜੇ ਅਗਰ ਅਨਸਕਿੱਲਡ ਲੇਬਰ ਆ ਉਹਦੀ ਫਿਕਸ ਕੀਤੀ ਇੰਨੀ ਸੈਲਰੀ ਹੋਏਗੀ, ਜੇ ਅਗਰ ਕੋਈ ਸੈਮੀ ਸਕਿੱਲਡ ਆ ਉਹਦੀ ਵੀ ਸੈਲਰੀ ਫਿਕਸਡ ਆ, ਫਿਕਸਡ ਆ। ਜੇ ਕੋਈ ਸਕਿੱਲਡ ਲੇਬਰ ਹੈਗਾ ਜਿਹੜਾ ਮਤਲਬ ਕਿ ਉਹਦੀ ਉਸ ਪਰਟੀਕੁਲਰ ਟੌਪਿਕ ਦੀ ਜਾਂ ਪਰਟੀਕੁਲਰ ਕੰਮ ਦੀ ਉਹਨੇ ਪੜ੍ਹਾਈ ਕੀਤੀ ਹੋਈ ਆ, ਉਹਨੇ ਸਿੱਖੀ ਹੋਈ ਆ ਚੀਜ਼, ਅਤੇ ਉਹਦੀ ਉਸ ਹਿਸਾਬ ਦੇ ਨਾਲ ਤਨਖਾਹ ਜਿਹੜੀ ਆ ਗਵਰਨਮੈਂਟ ਵੱਲੋਂ ਫਿਕਸ ਕੀਤੀ ਗਈ, ਫਿਕਸ ਕੀਤੀ ਜਾਂਦੀ ਹੈ। ਅਤੇ ਜ਼ਿੰਮੇਵਾਰੀ ਕਿਸ ਤਰ੍ਹਾਂ ਦੀ ਚਾਹੀਦੀ ਹੈ ਰੁਜ਼ਗਾਰਦਾਤਾ ਦੀ, ਵੀ ਆਪਣੇ ਕਰਮਚਾਰੀਆਂ ਨੂੰ ਲੈ ਕੇ ਕਿਹੋ ਜਿਹਾ ਮਾਹੌਲ ਫੈਕਟਰੀ ਦੇ ਵਿੱਚ ਜਾਂ ਜਿੱਥੇ ਵੀ ਕੰਮ ਕਰ ਵਾਲੇ ਮਜ਼ਦੂਰ ਨੇ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ? ਦੇਖੋ ਜਿੱਥੇ ਵੀ ਕਿਤੇ ਫੈਕਟਰੀ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਇਹ ਸਾਰੀ ਰਿਸਪੋਂਸੀਬਿਲਟੀ ਇੰਪਲੋਇਰ ਦੀ ਹੀ ਹੁੰਦੀ ਹੈ ਉਹਨੂੰ ਕਿੱਦਾਂ ਦਾ ਇਨਵਾਇਰਮੈਂਟ ਦੇਣਾ। ਬਿਲਕੁਲ। ਹੁਣ ਸਪੋਜ਼ ਕਰੋ ਵੀ ਕਿਸੇ ਥਾਂ ਦੇ ਉੱਤੇ ਪਾਲਿਸ਼ਿੰਗ ਦਾ ਕੰਮ ਹੋ ਰਿਹਾ, ਠੀਕ ਹੈ, ਕੋਈ ਟੂਲ ਆ ਜਿੱਦਾਂ ਆਪਣੇ ਇੱਥੇ ਜਲੰਧਰ ਟੂਲ ਇੰਡਸਟਰੀ ਹੈਗੀ, ਪਾਲਿਸ਼ਿੰਗ ਦਾ ਕੰਮ ਹੋ ਰਿਹਾ, ਅਤੇ ਅਗਰ ਉਹ ਉਸੇ ਹੀ ਯੂਨਿਟ ਦੇ ਵਿੱਚ ਉਸੇ ਹੀ ਜਗ੍ਹਾ ਦੇ ਉੱਤੇ ਨਾਲ ਪੈਕਿੰਗ ਵੀ ਹੋ ਰਹੀ ਆ, ਠੀਕ ਹੈ, ਤਾਂ ਫਿਰ ਉਹ ਗਲਤ ਹੋ ਗਿਆ, ਕਿਉਂਕਿ ਜੋ ਉਹਦਾ ਰਸਟ ਉੱਡਣਾ ਹੈਗਾ ਉਹ ਜਿਹੜੇ ਬੰਦੇ ਉੱਥੇ ਪੈਕਿੰਗ ਕਰ ਰਹੇ ਉਹਨਾਂ ਨੂੰ ਦੇ ਵੀ ਅੰਦਰ ਜਾਏਗਾ। ਤਾਂ ਇਸ ਕਰਕੇ ਇਹੋ ਜਿਹੇ ਯੂਨਿਟ ਜਿਹੜੇ ਉਹਨਾਂ ਦੇ ਵਿੱਚ ਘੱਟੋ ਘੱਟ ਡਿਸਟੈਂਸ ਹੋਣਾ ਚਾਹੀਦਾ, ਪੈਕਿੰਗ ਦਾ ਅਲੱਗ ਡਿਪਾਰਟਮੈਂਟ ਬਣਿਆ ਹੋਵੇ, ਜਿੱਥੇ ਰਸਟਿੰਗ ਹੋ ਰਹੀ ਹੈ ਆਪਾਂ ਪੋਲਿਸ਼ਿੰਗ ਕਰਨ ਡਏ ਹਾਂ ਉਹ ਅਲੱਗ ਡਿਪਾਰਟਮੈਂਟ 'ਚ ਹੋਣੀ ਚਾਹੀਦੀ, ਉੱਥੇ ਉਸ ਹਿਸਾਬ ਦੇ ਨਾਲ ਉਸ ਪਰਟੀਕੁਲਰ ਲੇਬਰ ਨੂੰ ਇਕਵਿਪਮੈਂਟ ਪ੍ਰੋਵਾਈਡ ਹੋਣੇ ਚਾਹੀਦੇ, ਜਿੱਦਾਂ ਸਾਹ ਲੈਣ ਦੇ ਲਈ ਮਾਸਕ ਹੋਣਾ ਚਾਹੀਦਾ ਉਹਦੇ ਕੋਲ, ਅੱਖਾਂ ਦੇ ਉੱਤੇ ਉਹਦੇ ਐਨਕਾਂ ਪਈਆਂ ਹੋਣ ਤਾਂ ਕਿ ਕੋਈ ਵੀ ਜਿਹੜਾ ਇੱਦਾਂ ਦਾ ਗਰਦਾ ਹੈਗਾ ਜਾਂ ਉਹਦੇ ਕਾਣੇ ਆ ਉਹ ਉਹਦੇ ਮੂੰਹ ਦੇ ਵਿੱਚ ਨਾ ਜਾਣ ਜਾਂ ਅੱਖਾਂ ਦੇ ਰਾਹੀਂ ਮੂੰਹ ਦੇ ਵਿੱਚ ਮਤਲਬ ਅੱਖਾਂ ਰਾਹੀਂ ਸਰੀਰ 'ਚ ਨਾ ਮਿਕਸ ਹੋ ਜਾਣ। ਤਾਂ ਉਹਦੇ ਨਾਲ ਕੀ ਹੋਏਗਾ ਕਿ ਜੇ ਅਗਰ ਉਹ ਕੰਨ ਉਹਦੇ ਅੰਦਰ ਚੱਲ ਜਾਂਦੇ ਆ ਤਾਂ ਬਹੁਤ ਜਲਦੀ ਬਿਮਾਰ ਹੋ ਸਕਦਾ। ਸੋ ਅਸੀਂ ਮਜ਼ਦੂਰ ਨੂੰ ਜਿੰਨਾ ਫਿੱਟ ਰੱਖਾਂਗੇ, ਜਿੰਨੀਆਂ ਉਹਨੂੰ ਸਹੂਲਤਾਂ ਦੇਵਾਂਗੇ, ਉਨਾ ਹੀ ਲੰਬੇ ਸਮੇਂ ਤੱਕ ਉਹ ਸਾਡੇ ਨਾਲ ਕੰਮ ਕਰਦਾ। ਜੇ ਇੱਥੇ ਸਹੂਲਤਾਂ ਦੀ ਗੱਲ ਕੀਤੀ ਹੈ, ਇੱਕ ਇੰਸ਼ੋਰੈਂਸ ਮੇਰੇ ਦਿਮਾਗ ਦੇ ਵਿੱਚ ਆ ਰਿਹਾ ਹੈ ਕਿ ਇੰਪਲੋਇਰ ਦੀ ਕਿੰਨੀ ਜ਼ਿੰਮੇਵਾਰੀ ਹੈ ਵੀ ਮੈਡੀਕਲ ਇੰਸ਼ੋਰੈਂਸ ਹੋਵੇ ਮਜ਼ਦੂਰਾਂ ਦੀ ਜਾਂ ਕਰਮਚਾਰੀਆਂ ਦੀ ਜਾਂ ਹੋਰ ਵੱਖ ਵੱਖ ਤਰ੍ਹਾਂ ਦੀ ਜਿਸ ਤਰ੍ਹਾਂ ਦੇ ਉਹ ਕੰਮ ਕਰਦੇ ਨੇ ਰਿਸਕ ਇੰਸ਼ੋਰੈਂਸ ਹੋ ਜਾਂਦੀਆਂ ਨੇ, ਉਹ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਨੇ? ਦੇਖੋ ਇਹ ਮਤਲਬ ਕਾਨੂੰਨ ਜਿਹੜਾ ਸਾਡਾ ਹੈਗਾ ਲੇਬਰ ਲਾਅ ਵੇਰੀਅਸ ਹੈਗੇ ਉਹਨਾਂ ਵਿੱਚ ਡਿਸਕ੍ਰਾਈਬ ਕੀਤਾ ਹੋਇਆ ਕਿ ਸਭ ਤੋਂ ਪਹਿਲਾਂ ਤਾਂ ਇੰਪਲੋਈ ਸਟੇਟ ਇੰਸ਼ੋਰੈਂਸ ਜਿਹੜੀ ਆ ਉਹ ਹਰ ਇੰਪਲਾਈ ਦੀ ਜਿਹੜਾ ਵੀ ਚਾਹੇ ਉਹ ਮਜ਼ਦੂਰ ਹੈਗਾ ਸਕਿੱਲਡ ਆ ਸੈਮੀ ਸਕਿੱਲਡ ਆ ਅਨਸਕਿੱਲਡ ਹੈਗਾ ਹਰੇਕ ਦੀ ਜਿਹੜੀ ਇੰਪਲਾਈ ਸਟੇਟ ਇੰਸ਼ੋਰੈਂਸ ਦੇ ਰਾਹੀਂ ਉਹ ਰਜਿਸਟਰਡ ਹੁੰਦਾ ਹੈ ਜੀ ਜੀ ਜਿਹਨੂੰ ਆਪਾਂ ਇੱਕ ਤਰੀਕੇ ਨਾਲ ਪੱਕਾ ਇੰਪਲਾਈ ਵੀ ਕਹਿ ਦਿੰਦੇ ਹਾਂ ਠੀਕ ਹੈ ਫਿਰ ਜੇ ਇਹਦਾ ਰਿਸਕ ਜਿਹੜਾ ਕਿ ਜੇ ਅਗਰ ਕਿਸੇ ਵੀ ਇੰਪਲਾਈ ਨੂੰ ਕੁਝ ਪ੍ਰੋਬਲਮ ਹੋ ਜਾਂਦੀ ਮੰਨ ਲਓ ਕਿ ਕੰਮ ਕਰਦੇ ਉਹਦਾ ਹੱਥ ਕੱਟਿਆ ਜਾਂਦਾ ਅਤੇ ਉਹਦਾ ਜਿਹੜਾ ਇਲਾਜ ਆ ਉਹਦਾ ਸਾਰਾ ਜਿਹੜਾ ਖਰਚਾ ਉਹ ਈਐਸਆਈ ਡਿਪਾਰਟਮੈਂਟ ਦਿੰਦਾ ਈਵਨ ਦੋ ਉਹਦੇ ਵਿੱਚ ਜੇਕਰ ਉਹਦੇ ਮਾਂ ਬਾਪ ਵੀ ਫਰਦਰ ਅੱਗੇ ਜਿਹੜੇ ਉਹਦੇ ਡਿਪੈਂਡੈਂਟ ਆ ਉਹ ਵੀ ਰਜਿਸਟਰ ਕਰ ਸਕਦੇ ਹਾਂ ਆਪਾਂ ਜੇਕਰ ਮੰਨ ਲਓ ਫਾਦਰ ਨੂੰ ਅਟੈਕ ਆ ਗਿਆ ਕੋਈ ਪ੍ਰੋਬਲਮ ਹੋ ਗਈ ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਹੀ ਹੋ ਕਿ ਜਦੋਂ ਬੰਦਾ ਥੋੜ੍ਹਾ ਏਜਡ ਹੋ ਜਾਂਦਾ ਅਕਸਰ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਜਾਂ
ਕੋਈ ਹਦਰੰਗ ਦਾ ਅਟੈਕ ਹੋਇਆ, ਇੱਦਾਂ ਦਾ ਕੋਈ ਵੀ ਮਿਸਹੈਪਨਿੰਗ ਹੁੰਦੀ ਉਹਨਾਂ ਦੇ ਨਾਲ, ਤੇ ਉਹਨਾਂ ਦੇ ਵੀ ਫ੍ਰੀ ਇਲਾਜ ਦੀ ਵਿਵਸਥਾ ਹੈਗੀ ਆ ਜੀ ਜੀ ਜੀ। ਔਰ ਇਹ ਜ਼ਰੂਰੀ ਨਹੀਂ ਕਿ ESI ਹੋਸਪਿਟਲ 'ਚ, ਕਿਸੇ ਵੀ ਹੋਸਪਿਟਲ ਦੇ ਵਿੱਚ ਉਸ ਮਜ਼ਦੂਰ ਦੇ ਮਾਂ ਬਾਪ ਦਾ ਜਿਹੜਾ ਵੀ ਡਿਪੈਂਡੈਂਟ ਉਹਦਾ ਪੂਰਾ ਇਲਾਜ ਹੋਏਗਾ, ਉਹਨਾਂ ਦਾ ਸਾਰਾ ਸਾਰਾ ਜਿਹੜਾ ਖਰਚਾ ਆ ਉਹ ESI ਡਿਪਾਰਟਮੈਂਟ ਦਿੰਦਾ ਹੈਗਾ ਜੀ ਜੀ। ਹਾਂਜੀ, ਤੇ ਮੈਡੀਕਲ ਨੂੰ ਲੈ ਕੇ ਕੈਸੀ, ਮਤਲਬ ਕਿ ਕਿਉਂਕਿ ਮਜ਼ਦੂਰ ਦਿਵਸ ਦੀ ਗੱਲ ਕਰ ਰਹੇ ਹਾਂ ਤੇ ਅਸੀਂ ਪਹਿਲਾਂ ਵੇਖਣਾ ਹੈ ਕਿ ਮਜ਼ਦੂਰ ਦੀ ਸੇਫਟੀ ਦੀਆਂ ਗੱਲਾਂ ਵੀ ਨਾਲ ਨਾਲ ਕੀਤੀਆਂ ਜਾਣ, ਤੇ ਮੈਡੀਕਲ ਨੂੰ ਲੈ ਕੇ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਇੱਕ ਇੰਪਲੋਇਰ ਦੀ ਚਾਹੀਦੀ ਹੈ ਤਾਂ ਜੋ ਮਜ਼ਦੂਰ ਵੀ ਜੇਕਰ ਕਿਤੇ ਜਾ ਕੇ ਕੰਮ ਕਰਨ ਲੱਗਦਾ ਹੈ ਤੇ ਉਹ ਵੀ ਆਪਣੇ ਆਪ ਦੇ ਵਿੱਚ ਸੰਤੁਸ਼ਟ ਹੋਵੇ ਵੀ ਇੱਥੇ ਮੈਂ ਸੇਫ ਹਾਂ। ਉਹੀ ਗੱਲ ਕਿ ESI ਇੰਪਲੋਈ ਸਟੇਟ ਇੰਸ਼ੋਰੈਂਸ ਮੈਡੀਕਲ ਦੇ ਨਾਲ ਰਿਲੇਟਡ ਫੀਨੋਮਨਾ ਹੈਗਾ ਜੀ, ਔਰ ਇਹਦੇ ਵਿੱਚ ਇਹ ਇੰਪਲਾਇਰ ਦੀ ਜ਼ਿੰਮੇਵਾਰੀ ਹੈ ਕਿ ਉਹ ਹਰ ਇੰਪਲਾਈ ਨੂੰ ਰਜਿਸਟਰ ਕਰੇ ESI ਡਿਪਾਰਟਮੈਂਟ ਦੇ, ਬਕਾਇਦਾ ਉਹਨਾਂ ਦਾ ਇੱਕ ਕਾਰਡ ਬਣਦਾ ਹੈਗਾ ਔਰ ਉਹਦੀ ਪੂਰੀ ਜਿਹੜੀ ਪ੍ਰੋਫਾਈਲ ਆ ਥਰੂ ਆਊਟ ਜਦੋਂ ਤੱਕ ਉੱਥੇ ਰਹਿੰਦਾ ਥਰੂ ਆਊਟ ਚੈੱਕ ਹੁੰਦੀ ਰਹਿੰਦੀ ਆ, ਔਰ ਉਹਦੇ ਵਿੱਚ ਉਹਦੇ ਫੈਮਿਲੀ ਮੈਂਬਰ ਡਿਪੈਂਡੈਂਟਸ ਜਿਹੜੇ ਆ ਉਹ ਵੀ ਨਾਲ ਵਿੱਚ ਕਵਰ ਹੁੰਦੇ ਹੈਗੇ, ਔਰ ਇਹਦਾ ਕੁਛ ਹਿੱਸਾ ਜਿਹੜਾ ਉਹ ਮਜ਼ਦੂਰ ਦੀ ਤਨਖਾਹ ਦੇ ਵਿੱਚੋਂ ਵੀ ਕੱਟਿਆ ਜਾਂਦਾ ਹੈਗਾ, ਅਤੇ ਮੇਜਰ ਸ਼ੇਅਰ ਜਿਹੜਾ ਉਹ ਜਿਹੜਾ ਇੰਪਲਾਇਰ ਆ ਉਹ ਵੀ ਵਿੱਚ। ਅਤੇ ਘੱਟੋ ਘੱਟ ਤਨਖਾਹ, ਕਿਉਂਕਿ ਘੱਟੋ ਘੱਟ ਤਨਖਾਹ ਦਾ ਬਹੁਤ ਲਗਾਤਾਰ ਰੌਲਾ ਵੀ ਰਿਹਾ ਹੈ, ਕਈ ਵਾਰੀ ਹੜਤਾਲਾਂ ਤੱਕ ਨੌਬਤ ਵੀ ਆ ਜਾਂਦੀ ਹੈ ਵੱਡੀਆਂ ਵੱਡੀਆਂ ਫੈਕਟਰੀਆਂ 'ਚ ਵੀ ਜਾਂ ਜਿੱਥੇ ਵੀ ਛੋਟੀਆਂ ਫੈਕਟਰੀਆਂ ਹੋ ਜਾਣ ਜਾਂ ਕਿਸੇ ਹੋਰ ਅਦਾਰੇ ਦੇ ਵਿੱਚ ਵੀ ਮਜ਼ਦੂਰ ਜੁੜੇ ਹੋਣ, ਅਤੇ ਘੱਟੋ ਘੱਟ ਤਨਖਾਹ ਦੇ ਸੰਬੰਧੀ ਕਾਨੂੰਨ ਕੀ ਕਹਿੰਦਾ ਹੈ? ਦੇਖੋ, ਇਹਦੇ ਲਈ ਮਿਨੀਮਮ ਵੇਜ ਐਕਟ ਬਣਿਆ ਹੋਇਆ, ਸਮੇਂ ਸਮੇਂ 'ਤੇ ਸਰਕਾਰਾਂ ਇਹਨੂੰ ਮੋਡੀਫਾਈ ਕਰਦੀਆਂ ਰਹਿੰਦੀਆਂ ਜਾਂ ਅਪਡੇਟ ਕਰਦੀਆਂ ਰਹਿੰਦੀਆਂ, ਜਿੱਦਾਂ ਦਾ ਮਹਿੰਗਾਈ ਵੱਧਦੀ ਆ ਜਾਂ ਹੋਰ ਜ਼ਰੂਰਤਾਂ ਵੱਧਦੀਆਂ ਜੀ, ਅਤੇ ਉਹਦੇ ਵਿੱਚ ਆਲਟਰੇਸ਼ਨਸ ਹੁੰਦੀਆਂ ਰਹਿੰਦੀਆਂ ਹੈਗੀਆਂ। ਜਿੱਦਾਂ ਲੰਬੇ ਸਮੇਂ ਤੱਕ ਸਾਡੇ ਪੰਜਾਬ ਵਿੱਚ 6750 ਰੁਪਏ ਮਿਨੀਮਮ ਵੇਜ ਸੀ, ਪਰ ਹੁਣ 2023 ਦੇ ਵਿੱਚ ਉਹਨੂੰ ਚੇਂਜ ਕਰਕੇ ਮੋਡੀਫਾਈ ਕਰਕੇ 411 ਰੁਪਏ ਪਰ ਡੇ ਕਰ ਦਿੱਤਾ ਗਿਆ। ਅੱਛਾ, ਉਹਦੇ ਨਾਲ ਲਗਭਗ 10,000 ਸਮਥਿੰਗ ਬਣ ਜਾਂਦੀ ਆ। ਸੋ ਇਹ ਜਿਹੜੀਆਂ ਸਰਕਾਰਾਂ ਸਮੇਂ ਸਮੇਂ ਦੇ ਉੱਤੇ ਇਹਦੇ ਵਿੱਚ ਬਦਲਾਅ ਕਰਦੀਆਂ ਰਹਿੰਦੀਆਂ ਹੈਗੀਆਂ, ਉਹਦੇ ਲਈ ਫੈਕਟਰ ਡੈਫੀਨੇਟਲੀ ਮਹਿੰਗਾਈ ਦਾ ਜ਼ਿਆਦਾਤਰ ਕਾਊਂਟ ਕਰਦਾ ਹੈਗਾ ਕਿ ਇੱਕ ਬੰਦਾ ਜਿਹੜਾ ਇੰਨੀ ਵੇਜ ਦੇ ਵਿੱਚ ਆਪਣਾ ਗੁਜ਼ਾਰਾ ਕਰ ਸਕਦਾ, ਤਾਂ ਉਸ ਹਿਸਾਬ ਦੇ ਨਾਲ ਉਹਨੂੰ ਸਰਕਾਰੀ ਤੌਰ ਦੇ ਉੱਤੇ ਸਾਰੇ ਆਂਕੜਿਆਂ ਦੀ ਸਟੱਡੀ ਕਰਨ ਤੋਂ ਬਾਅਦ ਵਿੱਚ ਅਪਰੂਵ ਕਰਕੇ ਮਿਨੀਮਮ ਵੇਜ ਐਕਟ ਦੇ ਰਾਹੀਂ ਉਹਨੂੰ ਇੰਪਲੀਮੈਂਟ। ਮਤਲਬ ਇਸ ਵਕਤ 411 ਰੁਪਈਏ ਚੱਲ ਰਿਹਾ ਜੀ। ਅੱਛਾ ਜੀ, ਅਤੇ ਘੱਟੋ ਘੱਟ ਉਮਰ ਦੀ ਗੱਲ ਕਰਦੇ ਹਾਂ ਤਾਂ ਕਿਸ ਤਰ੍ਹਾਂ ਦੀ ਵੀ ਕੀ ਕੋਈ ਫਿਨੋਮਨਾ ਸੈੱਟ ਕੀਤਾ ਹੋਇਆ ਹੈ ਵੀ ਇੰਨੀ ਉਮਰ ਤੋਂ ਛੋਟਾ ਬੱਚਾ ਨਹੀਂ ਕਰ ਸਕਦਾ ਜਾਂ ਕਿੱਥੋਂ ਤੱਕ ਇੱਕ ਲੇਡੀ ਕੰਮ ਕਰ ਸਕਦੀ ਹੈ? ਬਿਲਕੁਲ ਬਿਲਕੁਲ, ਦੇਖੋ ਘੱਟੋ ਘੱਟ ਜਿਹੜੀ ਏਜ ਆ ਉਹ 18 ਦੀ ਮਿੱਥੀ ਹੋਈ ਆ, ਪਰ ਜਿਹੜਾ ਕਾਨੂੰਨ ਉਹ ਇਹ ਕਹਿੰਦਾ ਕਿ 14 ਤੋਂ ਘੱਟ ਦੇ ਬੱਚੇ ਕੰਮ ਨਹੀਂ ਕਰ ਸਕਦੇ, ਕਿਉਂਕਿ ਜਿਹੜਾ 14 ਦਾ ਬੱਚਾ ਬੜੀ ਟੈਂਡਰ ਏਜ ਹੁੰਦੀ ਹੈ, 14 ਤੋਂ ਬਾਅਦ ਵਿੱਚ ਜਿੱਦਾਂ ਕਿਸੇ ਨੂੰ ਕੋਈ ਪਰਿਵਾਰਕ ਮਜ਼ਬੂਰੀ ਆ ਕੋਈ ਗੱਲ ਆ ਕਿ ਨਹੀਂ ਵੀ ਉਹਨੇ ਵਰਕ ਕਰਨਾ ਹੀ ਕਰਨਾ, 14 ਤੋਂ ਬਾਅਦ ਵਿੱਚ ਉਹ ਕੰਮ ਕਰ ਸਕਦਾ, ਪਰ ਉਹ ਇੱਦਾਂ ਦੀ ਕ੍ਰੂਸ਼ੀਅਲ ਜਗ੍ਹਾ ਨਹੀਂ ਹੋਣੀ ਚਾਹੀਦੀ ਕਿ ਜਿੱਥੇ ਉਹਨੂੰ ਹੈਲਥ ਹੈਜ਼ਰਟ ਹੋਵੇ ਕਿ ਹੈਲਥ ਨੂੰ ਕੋਈ ਪ੍ਰੋਬਲਮ ਹੋਵੇ। ਜਿਸ ਤਰ੍ਹਾਂ ਤੁਸੀਂ ਦੇਖਿਆ ਹੁਣ ਆਮ ਤੌਰ ਦੇ ਉੱਤੇ 14 ਦੀ ਏਜ ਕ੍ਰੋਸ ਕਰਨ ਦਾ ਬੱਚੇ ਦੁਕਾਨਾਂ ਦੇ ਉੱਤੇ ਕੰਮ ਕਰਨ ਲੱਗ ਪੈਂਦੇ ਆ, ਕਿਉਂਕਿ ਕਈ ਪਰਿਵਾਰਾਂ ਦੀ ਸਥਿਤੀ ਇੱਦਾਂ ਦੀ ਨਹੀਂ ਹੁੰਦੀ, ਉਹਨਾਂ ਦੀ ਜ਼ਰੂਰਤ ਹੁੰਦੀ ਆ, ਤਾਂ 14 ਤੋਂ ਕਰ ਸਕਦਾ। ਵੈਸੇ ਜਿਹੜੀ ਸਰਕਾਰ ਨੇ ਐਕਚੁਅਲ ਏਜ ਮਿੱਥੀ ਉਹ 18 18 ਹੈ, ਅਤੇ ਬਾਲ ਮਜ਼ਦੂਰੀ ਲਗਾਤਾਰ ਵੱਧ ਰਹੀ ਹੈ ਸਾਡੇ ਸਮਾਜ ਦੇ ਵਿੱਚ। ਢਾਬਿਆਂ 'ਤੇ ਗੱਲ ਕਰ ਲਈਏ, ਨਿੱਕੇ ਨਿੱਕੇ ਚਾਹ ਦੇ ਖੋਖਿਆਂ 'ਤੇ ਗੱਲ ਕਰ ਲਈਏ, ਜੇਕਰ ਉਹਨਾਂ ਨੂੰ ਸਮਝਾਉਣ ਚਲੇ ਜਾਈਏ ਤਾਂ ਸ਼ਾਇਦ ਉਹ ਅੱਗੋਂ ਲੜਨ ਨੂੰ ਪੈਂਦੇ ਨੇ ਵੀ ਸਾਡੀ ਲੇਬਰ ਹੈ ਤੁਸੀਂ ਕੌਣ ਹੁੰਦੇ ਹੋ, ਅਤੇ ਫਿਰ ਕਈ ਵਾਰੀ ਮਨ ਦੇ ਵਿੱਚ ਤਰਸ ਵੀ ਆਉਂਦਾ ਹੈ ਕਿ ਬੱਚਿਆਂ ਦੇ ਉੱਤੇ ਬਹੁਤ ਤਸ਼ੱਦਦ ਕੀਤੇ ਜਾਂਦੇ ਨੇ, ਅਤੇ ਬਾਲ ਮਜ਼ਦੂਰੀ ਦਾ ਇਹ ਜੋ ਇੱਕ ਗ੍ਰਹਿਣ ਲੱਗਾ ਹੋਇਆ ਹੈ ਸਾਡੇ ਸਮਾਜ ਦੇ ਉੱਤੇ, ਜਿੱਥੇ ਧੱਕੇ ਦੇ ਨਾਲ ਬਾਲ ਮਜ਼ਦੂਰੀ ਵੀ ਹੁੰਦੀ ਹੈ ਅਤੇ ਬੰਧੂਆ ਮਜ਼ਦੂਰੀ ਵੀ ਕੀਤੀ ਜਾਂਦੀ ਹੈ ਵੀ ਫੋਰਸਫੁਲੀ ਲੇਬਰ ਵੀ ਕਰਾਈ ਜਾਂਦੀ ਹੈ,
ਤੇ ਉਸ ਸੰਬੰਧੀ ਕਾਨੂੰਨ ਜਾਂ ਕਿੱਥੇ ਦਰਖਾਸਤਾਂ ਦਿੱਤੀਆਂ ਜਾਂ ਕਿਹਨਾਂ ਨੂੰ ਸ਼ਿਕਾਇਤ ਕੀਤੀ ਜਾ ਸਕੇ ਜਾਂ ਜੋ ਜਿਹੜੇ ਜੁਰਮ ਕਰਦੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ? ਦੇਖੋ, ਜਿਹੜੀ ਬੰਧੂਆ ਮਜ਼ਦੂਰੀ ਜਾਂ ਬਾਲ ਮਜ਼ਦੂਰੀ, ਇਹ ਇੱਦਾਂ ਦੀਆਂ ਕੁਰੀਤੀਆਂ ਹੈਗੀਆਂ ਕਿ ਇਹਨਾਂ ਨੂੰ ਦੂਰ ਕਰਨ ਦੇ ਲਈ ਸਾਡੇ ਬੜੇ ਬੜੇ ਜਿਹੜੇ ਸਮਾਜ ਸੇਵੀ ਆ ਉਹਨਾਂ ਨੇ ਬਹੁਤ ਕੰਮ ਕੀਤਾ ਇਸ ਪੱਖ ਦੇ ਉੱਤੇ। ਅਤੇ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਲਈ ਕਾਨੂੰਨ ਕੀ ਕਹਿੰਦਾ ਹੈਗਾ। ਦੇਖੋ, ਜਿਵੇਂ ਤੁਹਾਨੂੰ ਮੈਂ ਦੱਸੀ ਕਿ ਮਿਨੀਮਮ ਏਜ ਆਫ ਵਰਕ ਜਿਹੜੀ 14 ਸਾਲ ਤੋਂ ਥੱਲੇ ਵਾਲਾ ਬੱਚਾ ਨਹੀਂ ਕਰ ਸਕਦਾ ਜੇ ਕਿਤੇ ਹੁੰਦਾ ਇਸ ਤਰ੍ਹਾਂ ਦਾ ਕੰਮ, ਅਤੇ ਉਹਦੀ ਤੁਸੀਂ ਕੰਪਲੇਨ ਕਰ ਸਕਦੇ ਆ। 10-98-4 ਚਾਈਲਡ ਹੈਲਪਲਾਈਨ ਹੈਗੀ ਆ, ਉੱਥੇ ਇਹਦੀ ਕੰਪਲੇਨ ਕੀਤੀ ਜਾ ਸਕਦੀ। 10-98 ਟੋਲ ਫਰੀ ਨੰਬਰ ਹੈ? ਹਾਂਜੀ, ਟੋਲ ਫਰੀ ਨੰਬਰ ਆ। ਔਰ ਤੁਸੀਂ ਇੱਕ ਵੈਬਸਾਈਟ ਵੀ ਹੈ ਦੋਸਤੋ, ਸਾਡੇ ਸਕਰੀਨ ਦੇ ਉੱਤੇ ਇੱਕ ਟੋਲ ਫਰੀ ਨੰਬਰ ਚੱਲ ਰਿਹਾ ਹੈ, 1-09-8-10-98। ਇਹ ਹੈਲਪਲਾਈਨ ਨੰਬਰ ਹੈ ਚਾਈਲਡ ਲੇਬਰ ਦੇ ਸਬੰਧ ਵਿੱਚ। ਹਾਂਜੀ, ਔਰ ਇਹਦੇ ਨਾਲ ਹੀ ਇੱਕ ਵੈਬਸਾਈਟ ਵੀ ਹੈਗੀ ਆ, labor.gov.in, ਜਿਹੜੀ ਕਿ ਟੋਟਲੀ ਡੈਡੀਕੇਟਡ ਆ ਲੇਬਰ ਲਾਜ਼ ਨੂੰ ਔਰ ਚਾਈਲਡ ਮਜ਼ਦੂਰੀ, ਬੰਧੂਆ ਮਜ਼ਦੂਰੀ। ਤੁਸੀਂ ਇੱਥੇ ਵੀ ਇਹਦੀ ਕੰਪਲੇਨ ਵੀ ਕਰ ਸਕਦੇ ਹੋ, ਨੌਲੇਜ ਲੈ ਵੀ ਸਕਦੇ ਹੋ। ਜੀ ਜੀ, ਜਿਵੇਂ ਕਿਹਾ ਜਾਂਦਾ ਕਿ ਨੌਲੇਜ ਇਜ਼ ਪਾਵਰ। ਬਿਲਕੁਲ। ਤਾਂ ਜੇ ਤੁਸੀਂ ਕਿਸੇ ਚੀਜ਼ ਨਾਲ ਮਤਲਬ ਕਿ ਪੰਗਾ ਲੈਣਾ ਚਾਹੁੰਦੇ ਹਾਂ, ਕੁਛ ਇੱਦਾਂ ਦਾ, ਕਿਸੇ ਦੀ ਮਦਦ ਕਰਨਾ ਚਾਹੁੰਦੇ ਹਾਂ। ਦਰਸ਼ਕੋ, ਸਾਡੇ ਸਕਰੀਨ ਦੇ ਉੱਤੇ ਇੱਕ ਵੈਬਸਾਈਟ ਚੱਲ ਰਹੀ ਹੈ labor.gov.in, ਯਾਨੀ labor.gov.in, ਅਤੇ ਤੁਸੀਂ ਇਸ ਦੇ ਉੱਤੇ ਜਾਣਕਾਰੀ ਵੀ ਹਾਸਲ ਕਰ ਸਕਦੇ ਹੋ। ਅਤੇ ਜੇਕਰ ਕਿਤੇ ਵੀ ਕੋਈ ਮਜ਼ਦੂਰ ਜਾਂ ਬੰਧੂਆ ਮਜ਼ਦੂਰ ਜਾਂ ਚਾਈਲਡ ਲੇਬਰ ਦਾ ਕੋਈ ਅਫੈਕਟਡ ਬੰਦਾ ਦੇਖਦੇ ਹੋ ਤਾਂ ਤੁਸੀਂ ਇੱਥੇ ਸ਼ਿਕਾਇਤ ਵੀ ਕਰ ਸਕਦੇ ਹੋ। ਬਿਲਕੁਲ ਕਰ ਸਕਦੇ ਹੋ। ਅਤੇ ਇਹ ਸ਼ਿਕਾਇਤ ਫਿਰ ਕਿੱਥੇ ਫਾਰਵਰਡ ਹੋਏਗੀ, ਕਿਸ ਤਰ੍ਹਾਂ ਐਕਸ਼ਨ ਲਿਆ ਜਾਂਦਾ? ਇਹ ਤੁਹਾਡੇ ਕੰਸਰਨ ਡਿਸਟ੍ਰਿਕਟ ਦੇ ਲੇਬਰ ਇਨਫੋਰਸਮੈਂਟ ਆਫਿਸਰ ਨੂੰ ਜਾਏਗੀ ਦਰਖਾਸਤ, ਕਿਉਂਕਿ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਚਾਈਲਡ ਲੇਬਰ ਨੂੰ ਡੈਡੀਕੇਟਡ ਲੇਬਰ ਆਫਿਸਰ ਹੁੰਦਾ ਹੈਗਾ। ਜੀ, ਜਿਵੇਂ ਜਲੰਧਰ ਦੇ ਵਿੱਚ ਕਮਿਸ਼ਨਰ ਸਾਹਿਬ, ਲੇਬਰ ਕਮਿਸ਼ਨਰ ਸਾਹਿਬ ਹੈਗਾ, ਉਹਨਾਂ ਨੇ 2 ਮਤਲਬ ਚਾਈਲਡ ਲੇਬਰ ਦੇ ਉੱਤੇ ਲੇਬਰ ਇਨਫੋਰਸਮੈਂਟ ਆਫਿਸਰ ਅਪੁਆਇੰਟ ਕੀਤਾ, ਲੇਬਰ ਇਨਸਪੈਕਟਰ ਵਗੈਰਾ, ਔਰ ਉਹਨਾਂ ਦੀ ਡਿਊਟੀ ਹੈਗੀ ਆ, ਔਰ ਉਹ ਇਹਨਾਂ ਚੀਜ਼ਾਂ ਨੂੰ ਵਾਚ ਕਰਦੇ ਰਹਿੰਦੇ, ਹਰ ਥਾਂ ਦੇ ਉੱਤੇ ਚੈਕਿੰਗ ਕਰਦੇ ਆ, ਔਰ ਬੜੇ ਅੱਛੇ ਤਰੀਕੇ ਨਾਲ ਡਿਊਟੀ ਆਪਣੀ ਨਿਭਾ ਰਹੇ। ਜਿਵੇਂ ਅਸੀਂ ਆਪਣੇ ਲਾਗੇ ਛਾਗੇ ਦੇਖੀਏ ਤਾਂ ਤੁਹਾਨੂੰ ਮਤਲਬ ਕਿ ਹਾਰਡਲੀ 10% ਬੱਚੇ ਕੰਮ ਕਰਦੇ ਹੋਏ ਮਿਲਣਗੇ, ਉਹ ਵੀ ਉਹਨਾਂ ਦੀ ਕੋਈ ਮਜਬੂਰੀ ਹੋਏਗੀ। ਤਾਂ ਜਿੱਦਾਂ ਤੁਸੀਂ ਇਹ ਵੀ ਪੁੱਛਿਆ ਸੀ ਕਿ ਉਹ ਲੜਨ ਲੱਗ ਪੈਂਦੇ ਅੱਗੇ, ਦੇਖੋ ਮਤਲਬ ਕਿ ਇਹ ਉਹਨਾਂ ਦੀ ਆਪਣੀ ਹੈਗੀ ਆ ਕਿ ਜੇ ਕਿਸੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਔਰ ਉਹ ਉੱਥੇ ਕੰਮ ਕਰ ਰਿਹਾ, ਹੋ ਸਕਦਾ ਉਹਦਾ ਮਤਲਬ ਉਹਦੇ ਫਾਦਰ ਦਾ ਢਾਬਾ ਹੋਵੇ, ਉੱਥੇ ਹੈਲਪ ਕਰ ਰਿਹਾ ਹੋਵੇ ਉਹ। ਬਿਲਕੁਲ। ਸੋ ਮਤਲਬ ਕਿ ਹਾਂ, ਜਿਹੜਾ ਬੰਦਾ ਮਤਲਬ ਉਹਨੂੰ ਨਹੀਂ ਜਾਣਦਾ, ਅਗਰ ਉਹਨੇ ਇੱਦਾਂ ਦਾ ਬੱਚਾ ਲਾਇਆ ਤਾਂ ਡੈਫੀਨੇਟਲੀ ਉਹ ਚਾਈਲਡ ਲੇਬਰ ਦੇ ਅੰਦਰ ਬੁੱਕ ਕੀਤਾ ਜਾਏਗਾ। ਉਹਦੀ ਸਜ਼ਾ ਵੀ ਬਹੁਤ ਹੈਗੀ ਹੈ। ਹਾਂਜੀ, ਪੈਨਲਟੀ ਵੀ ਬਹੁਤ ਪੈਂਦੀ ਹੈਗੀ। ਅਤੇ ਜਿਸ ਤਰ੍ਹਾਂ ਔਰਤਾਂ ਨੂੰ ਲੈ ਕੇ ਵੀ ਕਾਨੂੰਨ ਬਣੇ ਹੋਏ ਨੇ, ਕਿਉਂਕਿ ਬਹੁਤ ਸਾਰੀਆਂ ਔਰਤਾਂ ਵੀ ਵੱਖ ਵੱਖ ਜਗ੍ਹਾ ਦੇ ਉੱਤੇ ਕੰਮ ਕਰ ਰਹੀਆਂ ਨੇ, ਅਤੇ ਉਹਨਾਂ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੇ ਕਾਨੂੰਨ ਬਣੇ ਨੇ ਜਾਂ ਕਿਸ ਤਰ੍ਹਾਂ ਦੇ ਸੇਫਟੀ ਮਈਅਰਸ ਬਣੇ ਨੇ, ਜ਼ਰੂਰੀ ਨੇ, ਕਿਉਂਕਿ ਔਰਤਾਂ ਦੀ ਸਰੀਰਕ ਜੋ ਸ਼ਮਤਾ ਹੁੰਦੀ ਹੈ ਉਹਨਾਂ ਨੂੰ ਆਦਮੀਆਂ ਦੀਆਂ ਸ਼ਮਤਾ ਨਾਲੋਂ, ਮਰਦ ਦੀ ਸ਼ਮਤਾ ਨਾਲੋਂ ਘੱਟ ਗਿਣਿਆ ਗਿਆ ਹੈ, ਤਾਂ ਉਹਨਾਂ ਲਈ ਸੇਫਟੀ ਕੁਝ ਜ਼ਿਆਦਾ ਹੁੰਦੀ ਹੈ, ਅਤੇ ਤੁਸੀਂ ਉਸ ਸੰਬੰਧੀ ਵੀ ਸਾਨੂੰ ਦੱਸੋ। ਦੇਖੋ, ਹੁਣ ਔਰਤ ਨੂੰ ਆਪਾਂ ਕਿਸੇ ਪੱਖੋਂ ਵੀ ਘੱਟ ਨਹੀਂ ਗਿਣ ਸਕਦੇ। ਔਰਤ ਜਿਹੜੀ ਆ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ, ਪਰ ਮਤਲਬ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਥੋੜ੍ਹਾ ਬਹੁਤਾ ਉਹਦੇ ਵਿੱਚ ਵੱਖਰੀਵਾਂ ਹੁੰਦਾ ਹੈਗਾ। ਬਿਲਕੁਲ। ਹੁਣ ਗੱਲ ਆ ਜਾਂਦੀ ਆ ਕਿ ਔਰਤ ਮਾਂ ਬਣਦੀ ਆ, ਸੋ ਜਦੋਂ ਮਤਲਬ ਕਿ ਉਹਨੇ ਮਾਂ ਬਣਨਾ, ਮੈਟਰਨਿਟੀ ਲੀਵ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ। ਪਹਿਲਾਂ ਕਾਫੀ ਸਮੇਂ ਤੋਂ 3 ਮਹੀਨੇ ਦੀ ਸੀ, ਔਰ ਪੇਮੈਂਟ ਨਾਲ ਮਿਲਦੀ ਆ, ਉਹਨੂੰ ਤਨਖਾਹ ਪੂਰੀ ਮਿਲਣੀ ਹੈਗੀ ਆ, ਜੋ ਵੀ ਉਹਦੇ ਮਤਲਬ ਫੰਡਸ ਹੈਗੇ ਉਹ ਮਿਲਣੇ, ਪਲੱਸ ਨਾਲ ਮੈਟਰਨਿਟੀ ਫੰਡਸ ਵੀ ਮਿਲਣੇ। ਜੀ ਜੀ। ਹੁਣ ਸਰਕਾਰ ਨੇ ਚੇਂਜ ਕਰਕੇ ਆਪਣੇ ਕਾਨੂੰਨ ਦੇ ਵਿੱਚ
ਇਹਦੀ ਜਿਹੜੀ ਆ ਲਿਮਿਟ ਆ ਉਹ 6 ਮਹੀਨੇ ਦੀ ਕਰਤੀ ਆ। ਅੱਛਾ ਜੀ। ਹਾਂਜੀ, ਪਹਿਲਾਂ 3 ਮਹੀਨੇ ਸੀ, ਹੁਣ 6 ਮਹੀਨੇ ਦੀ ਜਿਹੜੀ ਆ ਮੈਟਰਨਿਟੀ ਲੀਵ ਕਰ ਦਿੱਤੀ ਹੋਈ ਆ। ਤੇ ਕਈ ਵਾਰੀ ਜਗ੍ਹਾ ਦੇ ਉੱਤੇ ਇੱਕ ਲੇਡੀ ਆਪਣੇ ਬੱਚੇ ਵੀ ਲੈ ਕੇ ਜਾਂਦੀ ਹੈ ਕਿ ਇਸ ਤਰ੍ਹਾਂ ਦੀ ਪਰਮਿਸ਼ਨ ਮਿਲ ਸਕਦੀ ਹੈ ਕਿ ਉਹ ਆਪਣੇ ਬੱਚੇ ਵੀ ਲੈ ਕੇ ਜਾਂ ਉਹਨਾਂ ਨੂੰ ਸਪੈਸ਼ਲ ਕੋਈ ਉੱਥੇ ਜਗ੍ਹਾ ਮਿਲ ਜਾਵੇ ਜਿੱਥੇ ਉਹ ਬੱਚਿਆਂ ਨੂੰ ਰੱਖ ਸਕੇ ਜਾਂ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਦੀ ਕੇਅਰ ਕੀਤੀ ਜਾ ਸਕੇ। ਹਾਂਜੀ, ਦੇਖੋ ਜੇਕਰ ਕੋਈ ਇੱਦਾਂ ਦੀ ਫੈਕਟਰੀ ਹੈਗੀ ਜਿੱਥੇ ਮਤਲਬ ਕਿ ਬਹੁਤਾ ਯਾਦ ਦੇ ਵਿੱਚ ਲੇਬਰ ਜਿਹੜੀ ਕੰਮ ਕਰਦੀ ਆ ਉਹ ਲੇਡੀਜ਼ ਆ, ਤੇ ਉੱਥੇ ਮਾਲਿਕ ਜਿਹੜਾ ਇੰਪਲੋਇਰ ਆ ਉਹਦੀ ਡਿਊਟੀ ਹੈਗੀ ਆ ਕਿ ਉਹ ਉੱਥੇ ਇੱਕ ਛੋਟਾ ਜਿਹਾ ਕਰੈਚ ਬਣਾ ਕੇ ਦੇਵੇ ਜਿੱਥੇ ਕਿ ਉਹ ਲੇਡੀਜ਼ ਨੇ ਜਿਹੜੇ ਬੱਚੇ ਆਪਣੇ ਨਾਲ ਲੈ ਕੇ ਆਉਣੇ ਉੱਥੇ ਉਹਨਾਂ ਨੂੰ ਦੇ ਰੱਖਣਗੇ, ਔਰ ਜੇ 8 ਘੰਟੇ ਉੱਥੇ ਰਹਿੰਦੇ 8 ਘੰਟੇ ਉਹਦੀ ਜਿਹੜੀ ਟੇਕ ਕੇਅਰ ਆ, ਜੋ ਵੀ ਉਹਨੇ ਖਾਣਾ ਪੀਣਾ ਬੱਚੇ ਨੇ ਖੇਡਣਾ ਸੌਣਾ ਉਹਦੀ ਪੂਰੀ ਵਿਵਸਥਾ ਕਰਕੇ ਦੇਣੀ, ਇਹ ਇੰਪਲੋਇਰ ਦੀ ਜ਼ਿੰਮੇਵਾਰੀ ਆ, ਔਰ ਫਿਰ ਹੀ ਉਹ ਲੇਡੀਜ਼ ਜਿਹੜੀ ਆਪਣੇ ਕੰਮ ਦੇ ਉੱਤੇ ਜਾ ਸਕਦੀ। ਹੁਣ ਕਈ ਵਾਰੀ ਕੀ ਗੱਲ ਹੁੰਦੀ ਹੈ ਜਦੋਂ ਮਜ਼ਦੂਰਾਂ ਦੀ ਗੱਲ ਚੱਲਦੀ ਹੈ ਜਾਂ ਵੱਡੀਆਂ ਜਾਂ ਛੋਟੀਆਂ ਫੈਕਟਰੀਆਂ ਦੀਆਂ ਜਾਂ ਜਿਹੜੇ ਵੀ ਸੰਗਠਨਾਂ ਦੇ ਵਿੱਚ ਮਜ਼ਦੂਰ ਲੱਗੇ ਨੇ, ਕਿਉਂਕਿ ਕੰਮ ਬਹੁਤ ਕਰਦੇ ਨੇ ਲਗਾਤਾਰ, ਮਿਹਨਤ ਕਈ ਤਰ੍ਹਾਂ 8-8, 9-9 ਘੰਟੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਕੰਮ ਕਰਨਾ ਵੀ ਪੈਂਦਾ ਹੈ, ਤਾਂ ਉੱਥੇ ਤਨਖਾਹਾਂ ਨੂੰ ਲੈ ਕੇ ਵੀ ਸਟ੍ਰਾਈਕ ਹੁੰਦੀ ਹੈ, ਕਈ ਵਾਰੀ ਕਈ ਹੋਰ ਜੋ ਨਿੱਜੀ ਮਸਲੇ ਹੁੰਦੇ ਨੇ ਉਹਨਾਂ ਕਰਕੇ ਵੀ ਸਟ੍ਰਾਈਕ ਹੋ ਜਾਂਦੀ ਹੈ, ਜਾਂ ਫੈਕਟਰੀਆਂ ਦੇ ਜਾਂ ਸੰਗਠਨਾਂ ਦੇ ਅੰਦਰੂਨੀ ਮਸਲੇ ਹੁੰਦੇ ਨੇ ਉਹਨਾਂ ਕਰਕੇ ਵੀ ਸਟ੍ਰਾਈਕ ਹੁੰਦੀ ਹੈ। ਇਸ ਸਟ੍ਰਾਈਕ ਦੇ ਸੰਦਰਭ ਤੋਂ ਸਾਨੂੰ ਦੱਸੋ ਕਿ ਇਹ ਸਟ੍ਰਾਈਕ ਗੈਰ ਕਾਨੂੰਨੀ ਹੈ, ਕਾਨੂੰਨੀ ਹੈ, ਕਿਉਂਕਿ ਕਈ ਵਾਰੀ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਹੈ ਅਤੇ ਕਈ ਵਾਰੀ ਸਰਕਾਰਾਂ ਜਾਂ ਵੱਖ ਵੱਖ ਮਹਿਕਮੇ ਉਹ ਗੈਰ ਕਾਨੂੰਨੀ ਵੀ ਘੋਸ਼ਿਤ ਕਰ ਦਿੰਦੀਆਂ ਨੇ, ਅਤੇ ਸਟ੍ਰਾਈਕ ਨੂੰ ਲੈ ਕੇ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਦੀ ਸਟ੍ਰਾਈਕ ਮਜ਼ਦੂਰਾਂ ਦਾ ਹੱਕ ਬਣਦਾ ਹੈ ਜਾਂ ਉਹ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ। ਦੇਖੋ, ਸਟ੍ਰਾਈਕ ਜਿਹੜਾ ਇਹ ਸਾਡਾ ਇੱਕ ਮੌਲਿਕ ਅਧਿਕਾਰ ਆ ਕਿ ਸਾਡਾ ਜਿਹੜਾ ਦੇਸ਼ ਹੀ ਆਜ਼ਾਦ ਸਟ੍ਰਾਈਕ ਦੇ ਕਰਕੇ ਹੋਇਆ ਸੀਗਾ ਜੀ, ਕਈ ਤਰ੍ਹਾਂ ਦੀਆਂ ਸਟ੍ਰਾਈਕ ਸਾਡੇ ਸੁਤੰਤਰਤਾ ਸੈਨਾਨੀਆਂ ਨੇ ਕੀਤੀਆਂ ਸੀਗੀਆਂ, ਔਰ ਇੱਦਾਂ ਹੀ ਜਦੋਂ ਆਪਾਂ ਲੇਬਰ ਦੀ ਗੱਲ ਕਰਦੇ ਹਾਂ ਸਟ੍ਰਾਈਕ ਉੱਥੇ ਵੀ ਜੈਨੂਅਨ ਆ, ਅਗਰ ਮੇਰੀ ਕੋਈ ਮੰਗ ਨਹੀਂ ਮੰਨੀ ਜਾ ਰਹੀ, ਕਿਸੇ ਮੰਗ ਦੇ ਉੱਤੇ ਮੈਨੇਜਮੈਂਟ ਗੌਰ ਨਹੀਂ ਕਰ ਰਹੀ ਤਾਂ ਮੈਂ ਸਟ੍ਰਾਈਕ ਦਾ ਹੱਕ ਆ ਮੈਨੂੰ, ਔਰ ਉਸ ਪਰਟੀਕੁਲਰ ਸਟ੍ਰਾਈਕ ਦੇ ਬੇਸਿਸ ਦੇ ਉੱਤੇ ਅਸੀਂ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ। ਉਹਦੇ ਲਈ ਵੱਖਰੀਆਂ ਵੱਖਰੀਆਂ ਟ੍ਰੇਡ ਯੂਨੀਅਨ, ਜਿੱਦਾਂ ਟ੍ਰੇਡ ਯੂਨੀਅਨ ਐਕਟ ਵੀ ਬਣਿਆ ਹੋਇਆ ਉਹਦੇ ਸਪੈਸੀਫਾਈ ਕੀਤਾ ਹੋਇਆ ਕਿ ਕਿਹੜੇ ਕਿਹੜੇ ਬੰਦੇ ਜਿਹੜੇ ਟ੍ਰੇਡ ਯੂਨੀਅਨ ਨੂੰ ਡੀਲ ਕਰ ਸਕਦੇ ਆ, ਔਰ ਫਿਰ ਉਹ ਟ੍ਰੇਡ ਯੂਨੀਅਨ ਦਾ ਕੰਮ ਕੀ ਹੈਗਾ, ਉਹ ਇੱਕ ਇੰਪਲਾਇਰ ਅਤੇ ਇੰਪਲਾਈ ਦੇ ਵਿਚਾਲੇ ਮਧਿਅਸਥਤਾ ਕਰਦੀ ਆ, ਜਿਹੜੀ ਗੱਲ ਇੰਪਲਾਈ ਨੂੰ ਇੱਕ ਲੇਬਰ ਨਹੀਂ ਸਮਝਾ ਸਕਦਾ ਉਹ ਜਿਹੜੀ ਗੱਲ ਆ ਟ੍ਰੇਡ ਯੂਨੀਅਨ ਇੰਪਲਾਇਰ ਨੂੰ ਦੱਸ ਸਕਦੀ ਹੈ, ਔਰ ਜੋ ਵੀ ਉਹਨਾਂ ਦੇ ਵਿੱਚ ਆਪਸ ਵਿੱਚ ਕਨਫਲਿਕਟ ਹੈਗੇ ਆ ਜਾਂ ਝਗੜਾ ਆ ਕੋਈ, ਉਹ ਦੂਰ ਕਰਨ ਦੇ ਵਿੱਚ ਬਹੁਤ ਮਹੱਤਵਪੂਰਨ ਜਿਹੜਾ ਯੋਗਦਾਨ ਨਿਭਾਉਂਦੀ ਹੈਗੀ ਜੀ। ਦੋਸਤੋ, ਗੱਲਾਂ ਅਤੇ ਗੀਤ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ ਇੰਟਰਨੈਸ਼ਨਲ ਲੇਬਰ ਡੇ ਦੇ ਉੱਤੇ, ਅਤੇ ਸ਼੍ਰੀ ਕ੍ਰਿਸ਼ਨ ਕੁਮਾਰ ਸ਼ਰਮਾ ਜੀ ਸਾਨੂੰ ਲਗਾਤਾਰ ਜਾਣਕਾਰੀ ਦੇ ਰਹੇ ਨੇ ਕਿ ਮਜ਼ਦੂਰਾਂ ਦੇ ਕੀ ਹੱਕ ਨੇ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਡਿਊਟੀਜ਼ ਨੇ, ਇੰਪਲੋਇਰ ਦੀਆਂ ਡਿਊਟੀਜ਼ ਕੀ ਨੇ। ਅਤੇ ਸ਼ਰਮਾ ਜੀ, ਤੁਸੀਂ ਮਤਲਬ ਕਿ ਟ੍ਰੇਡ ਯੂਨੀਅਨ ਦੀ ਗੱਲ ਕੀਤੀ ਸੀ, ਹੈ ਨਾ, ਅਤੇ ਟ੍ਰੇਡ ਯੂਨੀਅਨ ਨੂੰ ਹੋਰ ਥੋੜ੍ਹਾ ਸਾਨੂੰ ਐਕਸਪਲੇਨ ਕਰਕੇ ਦੱਸੋ ਵੀ ਕਿਸ ਤਰ੍ਹਾਂ ਦਾ ਇਹ ਫਰਜ਼ ਨਿਭਾਉਂਦੀ ਪਈ ਹੈ ਇਹ ਰਿਸ਼ਤਿਆਂ ਨੂੰ ਲੈ ਕੇ, ਖਾਸ ਕਰਕੇ ਇੰਪਲੋਇਰ ਕਰਮਚਾਰੀ ਦੇ ਅਤੇ ਰੁਜ਼ਗਾਰਦਾਤਾ ਦੇ ਰਿਸ਼ਤੇ ਜਿਹੜੇ ਹੁੰਦੇ ਨੇ। ਦੇਖੋ, ਟ੍ਰੇਡ ਯੂਨੀਅਨ ਜਿਹੜੀ ਹੈ, ਟ੍ਰੇਡ ਯੂਨੀਅਨ ਐਕਟ ਬਣਿਆ ਹੋਇਆ ਸਾਡੇ ਹਿੰਦੁਸਤਾਨ ਦੇ ਵਿੱਚ ਜੀ, ਉਹਦੇ ਅਧੀਨ ਕੀ ਹੈ ਕਿ ਜਿਹੜੇ ਇੰਪਲਾਈਜ਼ ਉੱਥੇ ਕੰਮ ਕਰਦੇ ਪਏ ਆ ਉਹਨਾਂ ਦੇ ਵਿੱਚੋਂ ਹੀ ਕੁਛ ਬੰਦੇ ਚੁਣ ਕੇ ਇੱਕ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ, ਕੋਈ ਸੈਕਟਰੀ ਬਣਾ ਦਿੱਤਾ ਜਾਂਦਾ, ਨਾਲ ਕੈਸ਼ੀਅਰ ਹੋ ਗਿਆ, ਨਾਲ ਹੋਰ ਐਗਜੈਕਟਿਵ ਮੈਂਬਰਸ ਹੁੰਦੇ। ਇਹ ਜਿਹੜੀ ਹੈ 7 ਤੋਂ ਲੈ ਕੇ 20 ਬੰਦਿਆਂ ਦੀ ਇੱਕ ਬਾਡੀ ਹੋ ਸਕਦੀ ਹੈ, ਬਾਕੀ ਸਾਰੇ ਇਹਦੇ ਵਿੱਚ ਮੈਂਬਰਸ ਦੇ ਤੌਰ ਦੇ ਉੱਤੇ ਰਹਿੰਦੇ ਜੀ। ਇਹਨਾਂ ਦਾ ਕੰਮ ਕੀ ਆ ਕਿ ਕੋਈ ਵੀ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਵਰਕ ਪਲੇਸ ਦੇ ਉੱਤੇ ਆਉਂਦੀ ਆ, ਕਰਮਚਾਰੀਆਂ, ਕੋਈ ਕਰਮਚਾਰੀਆਂ ਨੂੰ ਕੋਈ ਦਿੱਕਤ ਆ ਰਹੀ ਆ ਕਿਸੇ ਵੀ ਤਰ੍ਹਾਂ ਦੀ, ਅਤੇ ਉਹ ਜਿਹੜੀ ਦਿੱਕਤ ਹੈਗੀ ਆ ਉਹ ਇੰਪਲਾਇਰ ਨੂੰ ਦੱਸਣਾ, ਕਿਉਂਕਿ ਜੇਕਰ ਲੇਬਰ ਨੂੰ ਕਿਸੇ ਨੂੰ ਦਿੱਕਤ ਆ ਰਹੀ ਆ ਉਹ ਤਾਂ ਜਾ ਕੇ ਇੰਪਲਾਇਰ ਨੂੰ ਕਿੱਥੇ ਮਿਲੇਗਾ, ਉਹ ਮਾਲਕ ਦੇ ਕੋਲ ਪਹੁੰਚ ਹੀ ਨਹੀਂ ਸਕਦਾ। ਪਰ ਜਿਹੜੀ ਟ੍ਰੇਡ ਯੂਨੀਅਨ ਆ ਇਹਦੀ ਪੂਰੀ ਪੂਰੀ ਅਪਰੋਚ ਜਿਹੜੀ ਆ ਸਿੱਧੀ ਮਾਲਕ ਤੱਕ ਹੁੰਦੀ,
ਉਹਦਾ ਕੰਮ ਹੀ ਇਹ ਹੈ ਕਿ ਉਹਨੇ ਜਿਹੜੀ ਲੇਬਰ ਦੀ ਆਵਾਜ਼ ਆ ਉਹ ਮਾਲਕ ਤੱਕ ਪਹੁੰਚਾਉਣੀ, ਔਰ ਮਾਲਕ ਦਾ ਅੱਗੇ ਫਰਜ਼ ਹੈਗਾ ਕਿ ਉਹ ਜੋ ਵੀ ਪ੍ਰੋਬਲਮ ਦੱਸੀ ਜਾ ਰਹੀ ਉਹਨੂੰ ਇਮੀਡੀਏਟਲੀ ਉਹਨੂੰ ਸੋਰਟ ਆਊਟ ਕਰੇ, ਸੋਰਟ ਆਊਟ, ਕਿਉਂਕਿ ਦੇਖੋ ਜਦੋਂ ਕੋਈ ਪ੍ਰੋਬਲਮ ਮਾਲਕ ਦੇ ਕੰਨਾਂ ਤੱਕ ਪਹੁੰਚੇ ਤਾਂ ਕੁਛ ਨਾ ਕੁਛ ਉੱਥੇ ਹੈ, ਔਰ ਜੇ ਉਸੇ ਵੇਲੇ ਉਹ ਠੀਕ ਨਹੀਂ ਹੁੰਦਾ ਤੇ ਉਹ ਕੋਈ ਭੀਸ਼ਣ ਹਾਦਸਾ ਹੋ ਸਕਦਾ ਉੱਥੇ, ਉਹਦੇ ਨਾਲ ਕੁਛ ਲੇਬਰਸ ਦੀ ਮੌਤ ਵੀ ਹੋ ਸਕਦੀ ਹੈ। ਜੀ ਜੀ, ਅਗਰ ਸਪੋਜ਼ ਕਰੋ ਕਿ ਕੋਈ ਹੁਣ ਬੋਇਲਰ ਆ, ਬੋਇਲਰ ਦੇ ਵਿੱਚ ਕੋਈ ਟੈਂਪਰੇਚਰ ਦੀ ਨੋਬ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਜੀ ਜੀ, ਕਿਉਂਕਿ ਸ਼ੁਰੂ 'ਚ ਦਿੱਕਤ ਛੋਟੀ ਜਿਹੀ ਹੁੰਦੀ, ਹੁਣ ਉਹਦੇ ਬਾਰੇ ਇੰਪਲਾਇਰ ਨੂੰ ਦੱਸਿਆ ਗਿਆ ਵੀ ਇਹ ਨੋਬ ਠੀਕ ਨਹੀਂ ਹੈਗੀ, ਇਹਨੂੰ ਕਰੈਕਟ ਕਰਾਓ। ਜੀ ਜੀ, ਔਰ ਅਗਰ ਮੰਨ ਲਓ ਦੋ ਚਾਰ ਦਿਨ ਉਹ ਨਹੀਂ ਉਹਨੂੰ ਸੀਰੀਅਸਲੀ ਲੈਂਦਾ ਤਾਂ ਉਹ ਬਲਾਸਟ ਵੀ ਹੋ ਜਾਂਦਾ, ਆਪਾਂ ਦੇਖੀਦੇ ਹਾਂ, ਬਿਲਕੁਲ ਖਬਰਾਂ ਪੜ੍ਹੀ ਦੀਆਂ ਕਿ ਬਲਾਸਟ ਹੋ ਜਾਂਦਾ, ਉਹਦੇ ਕਈ ਮਜ਼ਦੂਰ ਮਾਰੇ ਜਾਂਦੇ ਹਨ ਅਨਸੈਸਰੀ, ਕਿ ਜੇ ਇਹਦਾ ਸਟਾਰਟਿੰਗ ਦੇ ਉੱਤੇ ਹੀ ਉਹਦਾ ਇਲਾਜ ਕਰ ਦਿੱਤਾ ਜਾਵੇ ਇਮੀਡੀਏਟਲੀ ਤਾਂ ਫਿਰ ਕੋਈ ਇੱਦਾਂ ਦੀਆਂ ਪਰੇਸ਼ਾਨੀਆਂ ਨਹੀਂ। ਕਹਿੰਦਾ ਟ੍ਰੇਡ ਯੂਨੀਅਨ ਮਜ਼ਦੂਰ ਜਾਂ ਕਰਮਚਾਰੀਆਂ ਦੇ ਮਤਲਬ ਕਿ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਦੇ ਨੇ ਅਤੇ ਉਹ ਮਾਲਕਾਂ ਤੱਕ ਪਹੁੰਚਾ ਸਕਦੇ ਨੇ। ਅਤੇ ਹੁਣ ਜਿਸ ਤਰ੍ਹਾਂ ਕਈ ਵਾਰੀ ਕੀ ਹੁੰਦਾ ਹੈ ਕਿ ਮਜ਼ਦੂਰਾਂ ਨੂੰ ਜਾਂ ਕਰਮਚਾਰੀਆਂ ਨੂੰ ਬਿਨਾਂ ਨੋਟਿਸ ਦਿੱਤੇ ਕੱਢ ਦਿੱਤਾ ਜਾਂਦਾ ਹੈ, ਕਈ ਕਈ ਮਹੀਨੇ ਦੀਆਂ ਤਨਖਾਹਾਂ ਤੱਕ ਥੱਲੇ ਰੱਖ ਲਈਆਂ ਜਾਂਦੀਆਂ ਨੇ ਅਤੇ ਕਰਮਚਾਰੀਆਂ ਨੂੰ ਮਜ਼ਦੂਰਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ। ਅਤੇ ਉੱਥੇ ਲਗਾਤਾਰ ਮਜ਼ਦੂਰ ਦੇਖੇ ਨੇ ਕਿ ਕਚਹਿਰੀਆਂ 'ਚ ਵੀ ਜਾਂਦੇ ਨੇ, ਥਾਣਿਆਂ ਦੇ ਵਿੱਚ ਵੀ ਸ਼ਿਕਾਇਤਾਂ ਹੁੰਦੀਆਂ ਨੇ, ਫਿਰ ਟ੍ਰੇਡ ਯੂਨੀਅਨ ਦੇ ਧੱਕੇ ਵੀ ਖਾਂਦੇ ਨੇ, ਮੈਂ ਦੇਖੇ ਨੇ ਕਈ। ਅਤੇ ਉਹਨਾਂ ਦੇ ਸੰਦਰਭ ਤੋਂ ਕਾਨੂੰਨ ਕੀ ਕਹਿੰਦਾ ਹੈ ਵੀ ਜੇਕਰ ਕਿਤੇ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਉਹ ਕਿੱਥੇ ਪਹੁੰਚ ਕਰ ਸਕਦਾ ਹੈ? ਦੇਖੋ, ਜਦੋਂ ਕਿਸੇ ਮਜ਼ਦੂਰ ਨੂੰ ਉਹਦੀ ਤਨਖਾਹ ਨਹੀਂ ਦਿੱਤੀ ਜਾਂਦੀ ਹੈਗੀ ਅਤੇ ਓਬਵੀਅਸ ਗੱਲ ਆ ਉਹਨੇ ਪਰੇਸ਼ਾਨ ਤਾਂ ਹੋਣਾ ਹੀ ਆ, ਤਾਂ ਉਹਦੇ ਵਾਸਤੇ ਕੀ ਆ ਕਿ ਉਹ ਅਪਲਾਈ ਕਰ ਸਕਦਾ ਹੈਗਾ, ਲੇਬਰ ਕਮਿਸ਼ਨਰ ਨੂੰ ਇੱਕ ਦਰਖਾਸਤ ਦੇ ਸਕਦਾ। ਉੱਥੇ ਕੁਛ ਨਹੀਂ ਕਰਨਾ, ਤੁਸੀਂ ਇੱਕ ਸਿੰਪਲ ਕਾਗਜ਼ ਦੇ ਉੱਤੇ ਪੈਨ ਦੇ ਨਾਲ ਇੱਕ ਦਰਖਾਸਤ ਲਿਖਣੀ ਹੈ, ਉਹ ਜਿਹੜੀ ਤੁਸੀਂ ਉੱਥੇ ਲੇਬਰ ਕਮਿਸ਼ਨਰ ਦਾ ਜਿਹੜਾ ਵੀ ਉੱਥੇ ਲੀਡਰ ਹੋਏਗਾ ਉਹਨੂੰ ਦੇ ਦੇਣੀ। ਜਦੋਂ ਉਹ ਦਰਖਾਸਤ ਮੰਨ ਲਓ ਲੇਬਰ ਕਮਿਸ਼ਨਰ ਤੱਕ ਪਹੁੰਚਣੀ ਹੈ, ਜਿਹੜਾ ਕਿ ਇੱਕ ਸੈਸ਼ਨ ਜੱਜ ਦੇ ਬਰਾਬਰ ਪਾਵਰ ਰੱਖਦਾ, ਉਹ ਉਸ ਫੈਕਟਰੀ ਦੇ ਇੰਪਲਾਇਰ ਨੂੰ ਕਾਲ ਕਰੇਗਾ, ਸਮਨ ਕਰੇਗਾ, ਔਰ ਲੇਬਰ ਜਿਹੜੇ ਬੰਦੇ ਨੇ ਕੰਪਲੇਨ ਕੀਤੀ ਉਹਨਾਂ ਦੋਵਾਂ ਨੂੰ ਇੱਕ ਟਾਈਮ ਦੇ ਦੇਗਾ, ਜਦੋਂ ਦੋਵੇਂ ਉੱਥੇ ਪ੍ਰੈਜੈਂਟ ਹੋਣਗੇ ਫਿਰ ਉਹਨਾਂ ਨੂੰ ਰੈਫਰ ਕਰੇਗਾ ਉਹ ਕਿਸੇ ਮੀਡੀਏਸ਼ਨ ਦੇ ਵਿੱਚ। ਜੀ ਜੀ, ਮੀਡੀਏਸ਼ਨ ਦਾ ਮਤਲਬ ਉੱਥੇ ਸੁਲਝੇ ਹੋਏ ਬੰਦੇ ਬੈਠੇ ਹੁੰਦੇ, ਸਮਾਜ ਸੇਵਕ ਹੋ ਸਕਦੇ, ਵਕੀਲ ਹੋ ਸਕਦੇ ਆ, ਕੋਈ ਅੱਛੇ ਜਿਹਨਾਂ ਨੇ ਲੇਬਰ ਆਫਿਸਰ ਹੋ ਸਕਦੇ ਜਿਹੜੇ ਕਿ ਰਿਟਾਇਰਡ ਆ, ਤਾਂ ਮਤਲਬ ਉਹਨਾਂ ਨੂੰ ਗਾਈਡ ਕਰਕੇ ਆਪਸ ਦੇ ਵਿੱਚ ਉਹਨਾਂ ਦੋਵਾਂ ਦਾ ਸਮਝੌਤਾ ਕਰਾਉਂਦੇ। ਹੁਣ ਅਗਰ ਮੰਨ ਲਓ ਕਿ ਸਮਝੌਤਾ ਨਹੀਂ ਹੁੰਦਾ, ਜੀ ਜੀ, ਅਤੇ ਫਿਰ ਜਿਹੜਾ ਇੰਪਲਾਇਰ ਆ ਉਹਨੂੰ ਕਾਰਨ ਦੱਸਣੇ ਪੈਣੇ ਵੀ ਉਹਨੇ ਇਹਦੀ ਤਨਖਾਹ ਕਿਉਂ ਰੋਕੀ ਹੋਈ, ਕਿਉਂ ਰੋਕੀ। ਜੇਕਰ ਉਹ ਕਾਰਨ ਲੇਬਰ ਕਮਿਸ਼ਨਰ ਸਾਹਿਬ ਨੂੰ ਲੱਗਦੇ ਕਿ ਵਾਜਬ ਹੈਗੇ ਆ, ਤੇ ਫਿਰ ਇੰਪਲਾਈ ਨੂੰ ਉਹ ਕਹਿ ਦਿੰਦੇ ਵੀ ਭਾਈ ਤੂੰ ਇਹਨਾਂ ਦੀ ਕੰਡੀਸ਼ਨ ਪੂਰੀ ਕਰ ਜੋ ਵੀ ਇਹਨਾਂ ਨੇ ਕੰਡੀਸ਼ਨ ਲਗਾਈ ਆ। ਜੀ ਜੀ, ਤੇ ਜੇਕਰ ਉਹ ਵਾਜਬ ਕਾਰਨ ਨਹੀਂ ਹੈਗੇ ਤੇ ਉਸੇ ਵੇਲੇ ਹੀ ਉਹਨੂੰ ਵਿਦ ਇੰਟਰਸਟ ਸਾਰੀ ਸਾਰੀ ਪੇਮੈਂਟ ਰਿਲੀਜ਼ ਕਰਨ ਦੇ ਆਰਡਰ ਹੋ ਜਾਂਦੇ ਆ, ਆਰਡਰ ਹੋ ਜਾਂਦੇ ਆ, ਪ੍ਰੋਸੀਜਰ ਉਹੀ ਮਤਲਬ ਕਿ ਗਵਾਹੀਆਂ ਵਗੈਰਾ ਤੇ, ਹਨਾ ਜੀ। ਤੇ ਦੂਸਰੀ ਗੱਲ ਤੁਸੀਂ ਪੁੱਛੀ ਸੀ ਟਰਮੀਨੇਸ਼ਨ ਦੀ, ਜੀ ਜੀ, ਕਿ ਲੇਬਰ ਨੂੰ ਬਗੈਰ ਨੋਟਿਸ ਦਿੱਤੇ ਕੱਢਿਆ ਦਿੱਤਾ ਜਾਂਦਾ। ਦੇਖੋ, ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਰਜਿਸਟਰਡ ਇੰਪਲਾਈ ਨਹੀਂ ਹੈਗਾ, ਜੀ ਜੀ, ਠੇਕੇਦਾਰ ਦੇ ਥਰੂ ਆਇਆ, ਆਪਾਂ ਕੋਈ ਕੰਮ ਆ ਠੇਕੇ ਦੇ ਦਿੱਤਾ ਹੋਇਆ, ਉਹਨੂੰ ਕੱਢ ਦੇਵੇ, ਮਤਲਬ ਉਹ ਕਿਉਂਕਿ ਉਹ ਰਜਿਸਟਰਡ ਨਹੀਂ ਹੈਗੇ, ਨਾ ਉਹਨਾਂ ਦੀ ESI ਕੱਟ ਹੁੰਦੀ, ਨਾ ਪ੍ਰੋਵੀਡੈਂਟ ਫੰਡ ਦਿੱਤਾ, ਨਾ ਕੋਈ ਹੋਰ ਬੋਨਸ ਗ੍ਰੈਚੁਟੀ ਕੁਛ ਨਹੀਂ ਮਿਲਦਾ ਉਹਨਾਂ ਨੂੰ। ਉਹਨਾਂ ਦੇ ਨਾਲ ਇੱਦਾਂ ਹੋ ਸਕਦਾ ਕਿ ਉਹ ਕੰਮ ਦੇ ਉੱਤੇ ਆਉਣ, ਕਹਿਤਾ ਵੀ ਅੱਜ ਸਾਨੂੰ ਲੋੜ ਨਹੀਂ ਹੈਗੀ, ਪਰ ਜਿਹੜਾ ਆਪਾਂ ਰਜਿਸਟਰਡ ਇੰਪਲਾਈ ਨੂੰ ਕਦੀ ਵੀ ਇਮੀਡੀਏਟਲੀ ਟਰਮੀਨੇਟ ਨਹੀਂ ਕਰ ਸਕਦੇ, ਉਹਦੀ ਸਾਨੂੰ ਘੱਟੋ ਘੱਟ 15 ਦਿਨ ਦਾ ਉਹਨੂੰ ਨੋਟਿਸ ਦੇਣਾ ਪੈਣਾ। ਫਿਰ ਨੋਟਿਸ ਤੋਂ ਬਾਅਦ ਵਿੱਚ ਜੋ ਵੀ ਉਹਨੂੰ ਤੁਸੀਂ ਪ੍ਰੋਬਲਮ ਦੱਸੀ ਇਸ ਕਰਕੇ ਤੈਨੂੰ ਅਸੀਂ ਕੱਢਣਾ ਇੱਥੋਂ, ਉਹਦਾ ਸੈਟਿਸਫੈਕਟਰੀ ਆਨਸਰ ਤੁਹਾਨੂੰ ਦੇ ਦਿੰਦਾ, ਜਵਾਬ ਲਿਖ ਕੇ ਦੇ ਦਿੰਦਾ, ਫਿਰ ਉਹ ਤੋਂ ਬਾਅਦ ਵਿੱਚ
ਤੁਸੀਂ ਮਤਲਬ ਕੀ ਕਾਰਵਾਈ ਕਰਨੀ ਉਸ ਜਵਾਬ ਦੇ ਉੱਤੇ ਡਿਪੈਂਡ ਕਰਦਾ। ਇਮੀਡੀਏਟਲੀ ਇਹ ਨਹੀਂ ਕਿ ਤੁਸੀਂ ਆਏ ਇੰਪਲਾਈ ਉਹਨੂੰ ਕਹਿਤਾ ਵੀ ਅੱਜ ਤੋਂ ਤੂੰ ਨਹੀਂ ਆਉਣਾ। ਸੋ ਇੱਦਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਹੁਣ ਸਰਕਾਰ ਨੇ ਹਰ ਇੰਪਲਾਈ ਨੂੰ ਇੱਕ ਪਰਮਾਨੈਂਟ ਅਕਾਊਂਟ ਨੰਬਰ ਬਣਾ। ਪਹਿਲਾਂ ਕੀ ਹੁੰਦਾ ਸੀ ਕਿ ਅਗਰ ਮੰਨ ਲਓ ਕਿ ਬੰਦਾ ਜਲੰਧਰ 'ਚ ਕੰਮ ਕਰ ਰਿਹਾ ਅਤੇ ਉਹ ਕਰ ਲਿਆ ਰੱਖ 2 ਸਾਲ ਹੋ ਗਏ, ਫਿਰ 2 ਸਾਲ ਬਾਅਦ ਉਹ ਲੁਧਿਆਣੇ ਸ਼ਿਫਟ ਹੋ ਜਾਂਦਾ। ਜੀ ਜੀ। ਲੁਧਿਆਣੇ ਜਾ ਕੇ ਫਿਰ ਦੁਬਾਰਾ ਉਹਨੂੰ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਸੀ। ਪਰ ਹੁਣ ਹਰ ਇੰਪਲਾਈ ਨੂੰ ਇੱਕ ਪਰਮਾਨੈਂਟ ਅਕਾਊਂਟ ਨੰਬਰ ਦੇ ਦਿੱਤਾ ਜਾਂਦਾ ਹੈਗਾ, ਜਿਹਦੇ ਵਿੱਚ ਉਹਦੀ ਪ੍ਰੋਵੀਡੈਂਟ ਫੰਡ ਦੀ ਜਾਣਕਾਰੀ, ਗ੍ਰੈਚੁਟੀ ਦੀ ਜਾਣਕਾਰੀ, ਹਰ ਤਰ੍ਹਾਂ ਦੀ ਜਾਣਕਾਰੀ ਉਹਦੇ ਵਿੱਚ ਸਟੋਰ ਹੋ ਜਾਂਦੀ ਹੈ। ਸਟੋਰ ਹੋ ਜਾਂਦੀ ਹੈ, ਬਸ ਉਹ ਨੰਬਰ ਤੋਂ ਤੁਸੀਂ ਟਰੈਕ ਕਰ ਸਕਦੇ ਹੋ ਹਰ ਚੀਜ਼ ਨੂੰ। ਅਤੇ ਇੱਕ ਇੱਕ ਮਸਲਾ ਇਹ ਵੀ ਹੁੰਦਾ ਹੈ ਕਿ ਛੁੱਟੀਆਂ ਨੂੰ ਲੈ ਕੇ ਅਤੇ ਨਾਲ ਦੇ ਨਾਲ ਤਨਖਾਹਾਂ ਨੂੰ ਲੈ ਕੇ, ਵੀ ਕੀ ਛੁੱਟੀਆਂ ਛੁੱਟੀ ਲੈ ਸਕਦੇ ਹਾਂ ਜਿਸ ਦਿਨ ਸਾਨੂੰ ਤਨਖਾਹ ਵੀ ਨਾਲ ਮਿਲਦੀ ਰਹੇ ਅਤੇ ਛੁੱਟੀ ਵੀ ਸਾਡੀ ਹੋ ਜਾਵੇ, ਜਾਂ ਕੀ ਕਾਨੂੰਨ ਕੀ ਕਹਿੰਦਾ ਪਿਆ ਹੈ ਪਿਛ ਬਿਨਾਂ ਛੁੱਟੀ ਕੰਮ ਦੇ ਹੀ ਸਾਨੂੰ ਤਨਖਾਹ ਮਿਲਦੀ ਹੈ ਜਾਂ ਨਹੀਂ ਮਿਲੇਗੀ, ਇਹ ਸਾਰਾ ਕੁਝ ਦੱਸੋ। ਦੇਖੋ ਇਹ ਕੀ ਆ ਕਿ ਸਭ ਤੋਂ ਪਹਿਲਾਂ ਤਾਂ ਛੁੱਟੀ ਜਿਹੜਾ ਬੰਦੇ ਦਾ ਅਧਿਕਾਰ ਆ, ਅਗਰ ਉਹਨੂੰ ਕੋਈ ਕੰਮ ਜ਼ਰੂਰਤ ਪੈਂਦੀ, ਕੋਈ ਲੋੜ ਹੈਗੀ ਆ ਤਾਂ ਛੁੱਟੀ ਕਰ ਸਕਦਾ, ਕਿਉਂਕਿ ਹਰ ਬੰਦੇ ਨੂੰ ਸਮਾਜ ਦੇ ਵਿੱਚ ਜ਼ਰੂਰਤ ਪੈਂਦੀ ਰਹਿੰਦੀ। ਬਿਲਕੁਲ। ਅਤੇ ਉਹਦੇ ਹਿਸਾਬ ਦੇ ਨਾਲ ਛੁੱਟੀ ਕਰ ਸਕਦਾ, ਕਰ ਸਕਦਾ ਹਰ ਬੰਦੇ ਨੂੰ ਪੂਰੇ ਸਾਲ ਦੇ ਵਿੱਚ ਲਗਭਗ 12 ਜਿਹੜੇ ਛੁੱਟੀਆਂ ਪੇਡ ਲੀਵਸ ਦੇ ਤੌਰ ਦੇ ਉੱਤੇ ਮਿਲਦੀਆਂ ਹੈਗੀਆਂ। ਅੱਛਾ ਜੀ। ਜਿਹਦੀ ਉਹਨੂੰ ਤਨਖਾਹ ਵੀ ਨਾਲ ਮਿਲਣੀ ਹੈ। ਠੀਕ ਹੈ। ਫਿਰ ਉਹ ਤੋਂ ਬਾਅਦ ਜੇਕਰ ਆਪ ਛੁੱਟੀ ਕਰਦਾ ਉਹਦੇ ਹਿਸਾਬ ਦੇ ਨਾਲ ਹਰ ਇੰਪਲਾਇਰ ਨੇ ਆਪਣਾ ਇੱਕ ਸਿਸਟਮ ਡਿਵੈਲਪ ਕੀਤਾ ਹੁੰਦਾ ਜਿਹਦੇ ਵਿੱਚ ਉਹਦੇ ਪੈਸੇ ਕੱਟ ਲਏ ਜਾਂਦੇ ਛੁੱਟੀ ਦੇ ਪਰਟੀਕੁਲਰ ਕੁਛ ਇੱਦਾਂ ਦਾ। ਜੀ। ਅਤੇ ਜਿਸ ਤਰ੍ਹਾਂ ਹੁਣ ਲੜਕੀਆਂ ਦੇ ਨਾਲ ਕਈ ਵਾਰੀ ਕੀ ਹੁੰਦਾ ਹੈ ਕਿ ਉਹਨਾਂ ਨੂੰ ਸੇਫਟੀ ਫੁੱਲ ਚਾਹੀਦੀ ਹੁੰਦੀ ਹੈ, ਲੜਕੀ ਰਾਤ ਦੀਆਂ ਸ਼ਿਫਟਸ ਵੀ ਲਗਾਉਂਦੀਆਂ ਨੇ, ਅਤੇ ਜਦੋਂ ਰਾਤ ਦੀ ਸ਼ਿਫਟ ਦੀ ਗੱਲ ਆਉਂਦੀ ਹੈ ਤਾਂ ਉੱਥੇ ਇੰਪਲੋਇਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਇੱਕ ਇੰਪਲੋਈ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਜਾਂ ਰਾਤ ਦਾ ਕੰਮ ਕਰਨ ਦਾ ਮਾਹੌਲ ਇੱਕ ਫੈਕਟਰੀ ਜਾਂ ਕਿ ਜਿੱਥੇ ਵੀ ਜਿਸ ਵੀ ਸੰਸਥਾ ਦੇ ਵਿੱਚ ਕੰਮ ਕਰ ਰਿਹਾ ਹੈ ਕੋਈ ਮਜ਼ਦੂਰ, ਚਾਹੇ ਲੇਡੀ ਹੋ ਜਾਏ ਚਾਹੇ ਜੈਂਟ ਹੋ ਜਾਏ ਜੈਂਟਸ ਹੋ ਜਾਣ, ਅਤੇ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ ਹੈ, ਜਾਂ ਲੇਡੀਜ਼ ਨੂੰ ਲੈ ਕੇ ਨਾਈਟ ਦੀ ਸ਼ਿਫਟ ਦੇ ਉੱਤੇ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ ਹੈ, ਜਾਂ ਲੇਡੀਜ਼ ਨਾਈਟ ਸ਼ਿਫਟ ਦੇ ਵਿੱਚ ਕੰਮ ਕਰ ਸਕਦੀਆਂ ਨੇ, ਕਿ ਇਸ ਬਾਬਤ ਕਾਨੂੰਨ ਕੀ ਕਹਿ ਰਿਹਾ? ਦੇਖੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਕਿ ਜਨਰਲੀ ਲੇਡੀਜ਼ ਨੂੰ ਨਾਈਟ ਸ਼ਿਫਟ ਨਹੀਂ ਅਲਾਓ ਕੀਤੀ ਜਾਂਦੀ। ਠੀਕ ਹੈ। ਜੇਕਰ ਜੇ ਉਸ ਜਗ੍ਹਾ ਦੇ ਉੱਤੇ ਆਪਾਂ ਨਾਈਟ ਸ਼ਿਫਟ ਨੂੰ ਅਲਾਓ ਕਰ ਸਕਦੇ ਜਿੱਥੇ ਘੱਟੋ ਘੱਟ ਮੈਨੇਜਰੀਅਲ ਸਟਾਫ ਜਿਹੜਾ ਉਹ ਵੀ ਲੇਡੀਜ਼ ਹੋਣ, ਜੀ ਜੀ, ਫਿਰ ਨੰਬਰ ਆਫ ਇੰਪਲਾਈਜ਼ ਜਿਹੜੇ ਉੱਥੇ ਕੰਮ ਕਰ ਰਹੇ ਲੇਬਰ ਆ ਉਹ ਜ਼ਿਆਦਾ ਮਾਸ ਦੇ ਵਿੱਚ ਲੇਡੀਜ਼ ਹੋਣ, ਉੱਥੇ ਆਪਾਂ ਮਤਲਬ ਕਿ ਸ਼ਿਫਟ ਦੀ ਗੱਲ ਕਰ ਸਕਦੇ ਹਾਂ। ਜੀ ਜੀ। ਜੇ ਮੰਨ ਲਓ ਕੋਈ ਰਾਤ ਨੂੰ ਕੋਈ ਲੇਡੀ ਆਉਂਦੀ ਵੀ ਆ ਸ਼ਿਫਟ ਦੇ ਉੱਤੇ ਤਾਂ ਉੱਥੇ ਇੰਪਲਾਇਰ ਦੀ ਜ਼ਿੰਮੇਵਾਰੀ ਆ ਕਿ ਉਹਨੂੰ ਲੈ ਕੇ ਵੀ ਆਉਣਾ ਘਰੋਂ ਔਰ ਉਹਨੂੰ ਉਸ ਜਗ੍ਹਾ 'ਤੇ ਡਰੋਪ ਵੀ ਕਰਕੇ ਆਉਣਾ ਸੇਫਲੀ। ਬਿਲਕੁਲ। ਅਤੇ ਜੇਕਰ ਇੱਦਾਂ ਦੀ ਫੈਸਿਲਿਟੀ ਨਹੀਂ ਹੈਗੀ ਫਿਰ ਉਹ ਨਾਈਟ ਸ਼ਿਫਟ ਦੇ ਵਿੱਚ ਲੇਡੀਜ਼ ਨੂੰ ਕੰਮ ਕਰਨ ਦੇ ਲਈ ਨਹੀਂ ਦਿੱਤਾ ਜਾਂਦਾ ਹੈਗਾ। ਜੀ ਜੀ ਜੀ। ਜਾਂ ਉੱਥੇ ਜ਼ਿਆਦਾ ਮੇਲਸ ਦੀ ਬਹੁਤਾ ਯਾਦ ਹੈਗੀ, ਜ਼ਿਆਦਾਤਰ ਮੇਲ ਲੇਬਰ ਹੈਗੀ, ਉੱਥੇ ਵੀ ਨਾਈਟ ਸ਼ਿਫਟ ਅਲਾਊਡ ਨਹੀਂ ਹੁੰਦੀ। ਜੀ। ਇੱਕ ਨਾ ਆਮ ਜੋ ਇਸ ਵਕਤ ਸੁਸਾਇਟੀ ਦੇ ਵਿੱਚ ਇੰਪਲੋਇਰ ਅਤੇ ਇੰਪਲੋਈ ਨੂੰ ਲੈ ਕੇ ਜੋ ਘਟਨਾਵਾਂ ਹੁੰਦੀਆਂ ਨੇ ਜਾਂ ਕੰਮ ਦੌਰਾਨ ਘਟਨਾਵਾਂ ਹੁੰਦੀਆਂ ਨੇ ਡਿਊਰਿੰਗ ਕੋਰਸ ਆਫ ਇੰਪਲੋਇਮੈਂਟ, ਉਹ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਦੇ ਅਦਾਲਤਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਕਈ ਤਰ੍ਹਾਂ ਦੇ ਕੇਸ ਵੀ ਚੱਲਦੇ ਨੇ, ਮਸਲੇ ਵੀ ਉਲਝੇ ਹੋਏ ਹੁੰਦੇ। ਜੇਕਰ ਕੰਮ ਦੇ ਦੌਰਾਨ ਕਿਸੇ ਮਜ਼ਦੂਰ ਦੀ ਜਾਂ ਕਿਸੇ ਕਰਮਚਾਰੀ ਦੀ ਮੌਤ ਹੋ ਜਾਂਦੀ ਹੈ ਜਾਂ ਉਸਨੂੰ ਸੱਟ ਪੇਟ ਲੱਗ ਜਾਂਦੀ ਹੈ ਤਾਂ ਉਸ ਨਾਲ ਸੰਬੰਧਿਤ ਕਿਸ ਤਰ੍ਹਾਂ ਦੀ ਕਾਰਵਾਈ ਕਿੱਥੇ ਕਰਨੀ ਚਾਹੀਦੀ ਹੈ, ਕੀ ਇੰਪਲੋਇਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਜਾਂ ਕਿਸ ਤਰ੍ਹਾਂ ਦਾ ਕੇਸ ਚੱਲਦਾ ਹੈ, ਉਸ ਬਾਰੇ ਜ਼ਰੂਰ ਦੱਸੋ। ਦੇਖੋ ਇਹ ਸਾਰਾ ਕੁਛ ਜੇ ਆਪਾਂ ਗੱਲ ਕਰਦੇ ਹਾਂ ਤਾਂ ESI ਦੇ ਵਿੱਚ ਹੀ ਸਾਰਾ ਕੁਛ ਕਵਰਡ ਹੈਗਾ ਹੈ, ਪਲੱਸ ਜਿੱਦਾਂ ਕੰਪਨਸੇਸ਼ਨ ਐਕਟ ਬਣਿਆ ਹੋਇਆ ਵਰਕਮੈਨ ਕੰਪਨਸੇਸ਼ਨ ਐਕਟ, ਉਹਦੇ ਵਿੱਚ ਵੀ ਵੱਖਰੀਆਂ ਵੱਖਰੀਆਂ ਕੰਪਨਸੇਸ਼ਨ ਦੀ ਡੈਫੀਨੇਸ਼ਨ ਹੈਗੀ ਹੈ। ਜੇਕਰ ਹੁਣ ਮੰਨ ਲਓ
ਕਿ ਵਰਕਪਲੇਸ ਦੇ ਉੱਤੇ ਕੋਈ ਦੁਰਘਟਨਾ ਹੋ ਜਾਂਦੀ ਹੈ, ਕਿਸੇ ਮਜ਼ਦੂਰ ਦਾ ਕੰਮ ਕਰਦੇ ਹੋਏ ਹੱਥ ਕੱਟਿਆ ਜਾਂਦਾ, ਸਭ ਤੋਂ ਪਹਿਲਾਂ ਉਹਨੇ ESI ਦੇ ਪੋਰਟਲ ਦੇ ਉੱਤੇ ਜਾਣਕਾਰੀ ਵਿਦਇਨ 24 ਆਵਰ ਦੇਣੀ ਹੈ। ਪਹਿਲਾਂ ਤਾਂ ਉਹਨੂੰ ਲੈ ਕੇ ਜਾਏਗਾ ਹੋਸਪਿਟਲ, ਉਹਨੂੰ ਫਸਟ ਏਡ ਪ੍ਰੋਵਾਈਡ ਕਰੇਗਾ ਜੀ ਜੀ, ਜੋ ਵੀ ਕੁਛ ਕਰਨਾ। ਫਿਰ ESI ਡਿਪਾਰਟਮੈਂਟ ਵਾਲੇ ਜਿਹੜੇ ਉਹਨਾਂ ਦੇ ਆਫਿਸਰ ਹੈਗੇ ਉਹ ਦੇਖਦੇ, ਚੈੱਕਅਪ ਕਰਦੇ, ਵਧੀਆ ਤੋਂ ਵਧੀਆ ਹੋਸਪਿਟਲ 'ਚ ਉਹਦਾ ਇਲਾਜ ਹੁੰਦਾ ਹੈ। ਪਰ ਇੰਪਲਾਇਰ ਸਾਈਡ 'ਤੇ ਰਿਸਪੋਂਸੀਬਿਲਿਟੀ ਕੀ ਹੈ ਕਿ ਉਹਨੇ 24 ਘੰਟੇ ਦੇ ਅੰਦਰ ਅੰਦਰ ਉਹਦੀ ਜਿਹੜੀ ਜਾਣਕਾਰੀ ਆ ਉਹ ESI ਦੇ ਪੋਰਟਲ 'ਤੇ ਅਪਲੋਡ ਕਰਨੀ ਹੁੰਦੀ। ਹਾਂ, ਜਿੱਦਾਂ ਹੀ ਅਪਲੋਡ ਹੁੰਦੀ ਹੈ ਉਸੇ ਵੇਲੇ ESI ਵੀ ਐਕਸ਼ਨ ਦੇ ਵਿੱਚ ਸ਼ੁਰੂ ਹੋ ਜਾਂਦੀ। ਹੁਣ ਮੰਨ ਲਓ ਕਿਸੇ ਇੰਪਲਾਈ ਦਾ ਹੱਥ ਕੱਟਿਆ ਗਿਆ, ਉਹ ਨਹੀਂ ਜੁੜਿਆ ਆਪਸ ਬਾਅਦ ਚੋਂ ਜੀ, ਤੇ ਉਹ ਜ਼ਿੰਦਗੀ ਦੇ ਵਿੱਚ ਤਾਂ ਅਪੰਗ ਹੋ ਗਿਆ, ਪਰਮਾਨੈਂਟ ਹੋ ਗਿਆ, ਪਰਮਾਨੈਂਟ ਡਿਸੇਬਲ ਹੋ ਗਿਆ। ਹੁਣ ਇੱਥੇ ਕੀ ਹੈ ਕਿ ESI ਉਹਨੂੰ ਪੈਨਸ਼ਨ ਦੀ ਪ੍ਰੋਵੀਜ਼ਨ ਦੇ ਦਿੰਦੀ, ਤਾਂ ਉਮਰ ਉਹਦੇ ਲਈ ਇੱਕ ਬਕਾਇਦਾ ਉਹਨਾਂ ਦਾ ਬੋਰਡ ਬੈਠਦਾ ਹੈਗਾ, ਬੋਰਡ ਬੈਠ ਕੇ ਡਿਸਾਈਡ ਕਰਦਾ ਕਿ ਉਹਦੀ ਕਿੰਨੀ ਪਰਸੈਂਟ ਡਿਸੇਬਿਲਿਟੀ ਹੈ। ਬਿਲਕੁਲ, ਉਹ ਤੁਸੀਂ ਇੱਥੇ ਜਿਹੜੇ CMO ਸਾਹਿਬ ਹੈਗੇ ਹੋਸਪਿਟਲ ਦੇ ਵਿੱਚ, ਸਿਵਲ ਹੋਸਪਿਟਲ ਦੇ, ਉੱਥੇ ਜਾ ਕੇ ਵੀ ਆਪਣੀ ਡਿਸੇਬਿਲਿਟੀ ਚੈੱਕ ਕਰਵਾ ਸਕਦੇ ਹਾਂ ਜੀ ਜੀ। ਔਰ ਜਦੋਂ ਡਿਸੇਬਿਲਿਟੀ ਪ੍ਰੂਵ ਹੋ ਜਾਂਦੀ ਹੈ ਤੇ ਉਹਨੂੰ ਉਹਦੇ ਹਿਸਾਬ ਦੇ ਨਾਲ ਤਾਂ ਉਮਰ ਪੈਨਸ਼ਨ ਜਿਹੜੀ ਆ ਉਹ ਲੱਗ ਸਕਦੀ ਲੱਗ ਜਾਂਦੀ ਹੈ ਜੀ। ਦੋਸਤੋ, ਇਸੇ ਤਰ੍ਹਾਂ ਅਸੀਂ ਅੱਜ ਇੰਟਰਨੈਸ਼ਨਲ ਲੇਬਰ ਡੇ ਦੇ ਉੱਤੇ ਗੱਲਬਾਤ ਕੀਤੀ, ਕਿਉਂਕਿ ਦੂਰਦਰਸ਼ਨ ਮੰਤਵ ਦਾ ਇਹੀ ਮੰਤਵ ਹੈ ਕਿ ਅਸੀਂ ਮਨੋਰੰਜਨ ਦੇ ਨਾਲ ਗਿਆਨ ਦੀਆਂ ਗੱਲਾਂ ਜ਼ਰੂਰ ਕਰੀਏ। ਅੱਜ ਅਸੀਂ ਗਿਆਨ ਦੇ ਵਿੱਚ ਵਾਧਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇੰਟਰਨੈਸ਼ਨਲ ਲੇਬਰ ਡੇ ਦੇ ਉੱਤੇ, ਜਿੱਥੇ ਅਸੀਂ ਵੱਖ ਵੱਖ ਆਸਪੈਕਟਸ ਦੀ ਗੱਲ ਕੀਤੀ ਹੈ। ਉੱਥੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਈਏ, ਕਿਉਂਕਿ ਮਜ਼ਦੂਰ ਉਹ ਨੇ ਜਿਨ੍ਹਾਂ ਨੇ ਸਾਨੂੰ ਸੁਖਾਲੀਆਂ ਸਾਵਾਂ ਦਿੱਤੀਆਂ ਨੇ, ਕਿਉਂਕਿ ਅਸੀਂ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਦੇ ਨਾਲ ਰਹਿ ਰਹੇ ਹਾਂ ਜਾਂ ਕੁਝ ਵੀ ਖਾਣ ਪੀਣ ਕਰ ਰਹੇ ਹਾਂ ਤਾਂ ਸਿਰਫ ਮਜ਼ਦੂਰਾਂ ਦੇ ਕਰਕੇ। ਇਸ ਕਰਕੇ ਮਜ਼ਦੂਰਾਂ ਦੀ ਮਿਹਨਤ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਆਓ ਰਲ ਕੇ ਇੱਕ ਐਸਾ ਮਾਹੌਲ ਕਰੀਏ ਜਿਸ ਵਿੱਚ ਮਾਹੌਲ ਪੈਦਾ ਕਰੀਏ, ਐਸਾ ਸਮਾਜ ਬਣਾਈਏ ਜਿਸ ਵਿੱਚ ਪਿਆਰ, ਇਤਫਾਕ ਅਤੇ ਸਦਭਾਵਨਾ ਹੋਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।